स्वागत है पीटीसी न्यूज़ विस्तार दर्शकों का। मैं हरप्रीत सिंह, तुम देख रहे हो गिलको प्रेजेंट्स विचार तकरारी। क्या हम मुद्दे पर विचार चर्चा लेके तुम सामने हाजिर हाँ। नवी बनी सरकार ने सब तो बड़ा दावा यह किया कि जो सरकार सत्ता दे विच आएगी तो साडा हरा पैन जिहड़ा वो रुजगार देने चलेगा, नौकरियां देने चलेगा, और इसकी शुरुआत करने की कोशिश भी की गई। पर एक मसला बड़ा गंभीर बनया होया, पर उस मसले पर चुप्पी है जिहड़ी वह बड़ी अटक रही है। वह चुप्पी सरकार की भी है, अफसरां की भी है, PPSC की भी है। वह चुप्पी ने कुछ प्रीख्यार्थियों के मन अजिहे वलवले पैदा किए हैं जिसका जवाब हाले तक किसी पास नहीं मिल रहा। जी हाँ, मैं गल कर रहा हाल ही सुरखियों के आया एक अजिहा मुद्दा जिसते विरोधी धिर वार वार सरकार को सवाल पूछ रही है तो सरकार चुप है। वो मसला हैगा PPSC वालों हाल ही लिया गया एक इम्तिहान जो कि नायब तहसीलदार का इम्तिहान से जिसका नतीजा जिहड़ा वो शक्की जाप रहा। उन्होंने प्रीख्यार्थियों को यह नतीजा शक्की जाप रहा जिन्होंने ये पेपर दिता, एग्जाम दिता। वो कहते हैं कि साढ़े को फैक्ट्स ने, वो साढ़े फैक्ट्स जे सरकार या PPSC क्लीयर कर दे भी ये फैक्ट्स थोड़े ठीक ने या गलत ने तो असं चुप कर जाएंगे, पर फैक्ट्स क्लीयर नहीं किए जा रहे। जो नतीजा आया इन्हों के मुताबिक वो नतीजा शक्की है, और वह नतीजा किस तरीके शक्की है एक जांच का विषय है कि PPSC ने इस मामले दे विच पूरी गड़बड़ की है जां वह प्रीख्यार्थी जिहड़े टॉपर रहे ने उन्होंने अपने तौर पर निजी तौर पर किस तरह की कोई गड़बड़ी की है। पर गड़बड़ी जरूर हुई है, ये इन्हों का दावा जरूर हैगा। दो खास मेहमान साढ़े नाल जुड़े हुए हैं इस पूरे मुद्दे पर गलबात करन दे लई। ये दोवें प्रीख्यार्थी ने हाल ही दे एक प्रेस कॉन्फ्रेंस भी देखी होनी है जो उस तो बाद असी एक विचार चर्चा भी की थी जिस दे विच इन्हां ने अपने अपने लॉजिक रखे। इन्होंने दस्या कि क्यों सानू ये पूरा मसला शक्की जापदा। साडे नाल आजाद विंदर सिंह मौजूद ने जो कि प्रीख्यार्थी ने जिन्होंने एग्जाम दिता सीगा, सुनील गर्ग प्रीख्यार्थी, दोवें मेहमान साडे नाल इस पूरे मुद्दे ते जुड़े हुए हैं। बहुत बहुत स्वागत है दोवें मेहमानों का। मैं चर्चा शुरू करन तो पहला थोड़ी जी पिठ भूमिका तुहानू पूरे मुद्दे की इस खास पेशकश दे नाल इस रिपोर्ट दे नाल समझा दिंदे आ, उस तो बाद तुहानू सारा मामला समझ आ जाएगा। नायब तहसीलदार की प्रीख्या विच वड्डे पद्धर ते धांधलेबाजी के इल्जाम लगे ने। इस घोटाले का सब तो पहला खुलासा कांग्रेसी विधायक सुखपाल खहरा वालों किया गया सी। उन्हें ट्वीट करके इस खबर को दबाने के इल्जाम भी आप सरकार ते लाए सन। अते हुण इसे प्रीख्या के कुछ प्रीख्यार्थियों ने दावा किया है कि यह घोटाला करोड़ों रुपए का है जिसकी जांच करवाई जानी बेहद जरूरी है। प्रीख्यार्थियों वालों टॉप करने वाले पहले 10 लोगों के पिछले रिकॉर्ड चेक किए गए जिसके मुताबिक नायब तहसीलदार की प्रीख्या में पहली पोजीशन हासिल करने वाले नौजवान ने इस तो पहला विधानसभा में सफाई कर्मी की नौकरी भी हासिल नहीं कर सकया सी। इस तो अलावा होर भी कई टॉपर्स पटवारी और कलर्क वर्गे आसान पेपर पास नहीं कर पाए सन। वड्डी गल यह भी है कि चंगी रैंक हासिल करने वाले ज्यादातर विद्यार्थी मूणक अते पातना हलके दे ने जो कि मुख्यमंत्री भगवंत मान का अपना हलका है। इन्हां प्रीख्यार्थियों का दावा है कि जिन्हां पेपरां दौरान जैमर लगाए गए सन उन्हां विचों नौजवान फेल हो गए, जबकि नायब तहसीलदार की प्रीख्या विच जैमर ना लगे होण कारण ब्लूटूथ का इस्तेमाल करके वह टॉपर बन गए। इन्हां लोगों वालों प्रीख्या लैण वाली एजेंसी PPSC की कार्यशैली से भी सवाल चुके गए ने। साडियां दो संस्थावां ने एक PPSC ते एक PSSB जो कि पेपर पंजाब दे विच SS बोर्ड जो कि पंजाब दे विच पेपर कंडक्ट करदियां ने। सर इन्हां दा पेपर कंडक्ट करन दा एक मतलब के स्टैप रखे ने। पहले पेपर दे विच की आ नोटिफिकेशन आउंदी आ, बच्चे पेपर नूं अपलाई करदे आ, उस तों बाद पेपर कंडक्ट किया जाता। पेपर जदों कंडक्ट किया जाता यह सारा सेम प्रोसैस चलूगा जी। PPSC ने कित्थे जाके ट्रांसपेरेंसी जिहड़ी हैगी आ उहनूं चैलेंज करदी पई आ जां गलत करदी पई आ उह मैं दसूंगा। जदों पेपर कंडक्ट होण तों बाद एक मैरिट लिस्ट कढ़ी जांदी आ कि आ स्टूडेंट ने आ सिलैक्ट कर ले ने। इत्थे दोथे मैं मतलब कि दोनों का डिफरेंस करूँगा। PPSC ने भी पेपर की नोटिफिकेशन कढ़ी, पेपर कंडक्ट किया, सेम लाइन के PSSB ने किया। पेपर कंडक्ट हो गया जी, रिजल्ट नूं हुण डिकलेयर करना। उत्थे PPSC की करती है, PSSB उही करती है ग्रुप बी ते सी दीआं पोस्टां लई। ओ जिहड़े कैंडीडेट पेपर दे के आए ने उन्हां दे नंबर डिस्कलोज करती है, उन्हें डेट ऑफ बर्थ डिस्कलोज करती है, उन्हां दे फादर का नाम सारा डिस्कलोज करती है कि आह आह बच्चे दे इन्ने नंबर आए ने तां ही इह मैरिट लिस्ट दे विच आ। जदों PPSC रिजल्ट डिकलेयर करती आ उत्थे इह कुछ भी मैनशन नहीं करती, सिंपल दस दिंदी आ कि आह रोल नंबर ने इह सिलैक्ट हो चुके ने। उस तों बाद की कहिंदे आ कि UPSC भी इदां ही करती आ कि UPSC ते PPSC असी मन्निया जांदा कि एक टॉप दीआं एजेंसियां ने जिहड़ियां कि पेपर कंडक्ट करदियां ने। असी मन गए सर UPSC इदां करदी आ। UPSC दे पेपर दा जिहड़ा पैटर्न कुछ होर है जी,
यूपीएससी के पेपर का पैटर्न होर किमें आ। यूपीएससी लास्ट के एक स्टैप होंगे इंटरव्यू का, इसलिए इंटरव्यू के नंबर भी उन्होंने पेपर के कंबाइन होंगे, नंबर यूपीएससी शो नहीं कर सकती उन्ना चेर जिन्ना चेर वो इंटरव्यू भी बच्चे की कंडक्ट ना हो। पर पीपीएससी के सर इंटरव्यू का कोई कंसैप्ट ही नहीं गा, वन टायर पेपर होंगे, नोटिफिकेशन आँगी, बच्चे भरते हैं, लास्ट में जो तुम रिजल्ट डिकलेयर करते हैं उदो तुम नंबर शो क्यों नहीं करते। पीपीएससी के उत्ते सरकार के उत्ते एडे सवाल उठे ने उन्होंने क्रेडिबिलिटी से, तो जेडे पंजाब के बच्चे इन फीसा भर के नैब जिला की फीस सर 3000 सी जनरल बच्चे, एक बच्चे ने 3000 रुपये फीस भरी है सर पेपर देने, तो उस बाद भी तुहाडी कोई क्रेडिबिलिटी नहीं हैगी, तुहाडी कोई अकाउंटेबिलिटी नहीं हैगी, तो पंजाब के जवाक फिर बाहर ना जाएंगे तो होर की करेंगे। इन्हां प्रीख्यार्थियों ने मांग की है कि घोटाले की जांच सीबीआई वालों करवाई जाए ता जो दुध का दुध ते पानी का पानी हो सके। मनिंदर मोंगा, पीटीसी न्यूज अमृतसर। मैं शुरुआत आजाद विंदर सिंह तो करांगा, क्योंकि दो लॉजिक जिहड़े ने दिते जा रहे ने, एक लॉजिक है, शुरुआत उस लॉजिक तो करते हैं। इन्हों का दावा है, ये मेरे को इन्होंने एक डेटा कढ़िया, उस डेटे के हवाले दे नाल जो सवाल बनता वो सवाल पूछते हैं। ये कहते हैं कि वो प्रीख्यार्थी 8 प्रीख्यार्थियों का इन्होंने डेटा कलैक्ट किया कि जेडे पटवारी के एग्जाम के फेल होंगे ने। मैं क्या जी फेल होंगे ने, कहते जी फेल नहीं कहना, बुरी तरह फेल कहते हैं कि बुरी तरह फेल होंगे ने। वो प्रीख्यार्थी एक्साइज इंस्पैक्टर के एग्जाम के फेल होंगे ने, वो प्रीख्यार्थी कलर्क के एग्जाम के फेल होंगे ने, पर पीपीएससी जो नायब तहसीलदार के एग्जाम लेंदी है तो टॉपर आते हैं, टॉप से आते हैं, अजिहा किवें हो सकता, एक वड्डा सवाल ये चुक रहे हैं। शुरुआत मैं चलो आजाद विंदर इसे मुद्दे तो ही करदा, ये जी डिटेल आप विंडो के चला के दिखाते रहेंगे किन्ने परसेंट नंबर इन्होंने पहला कलर्क के एग्जाम के आए या इन्हों एक्साइज इंस्पैक्टर के एग्जाम के आए या पटवारी के आए, तो हूँ कि फीसद इन्हों की बनती है। आजाद विंदर, ये कोई पैमाना तो ना होया कि बच्चा जे एक पेपर दे विचों फेल हो गया तो जरूरी है कि अगले पेपर च भी वह फेल होगा? हो सकता कि उन्हें मेहनत की होवे, उन्हें चंगी कोचिंग ली होवे, ते वो अगले एग्जाम दे विचों टॉप करके हो। बिल्कुल सर, तुसी बिल्कुल सही हो। जो सर कोई भी एग्जाम होंदा उहदा रिजल्ट आउंदा है, रिजल्ट आने तो बाद सब तो एक सारे की अख होंदी है, साडी भी माता पिता की भी, टॉप किन्ने कीता, वो अपने मन च होंदा कि टॉप किया उन्हें, तो उन्हें कितों पढ़ाई की होगी, उसकी स्ट्रैटजी की रही होगी, है ना। तो सर ये सब तो 78 सीटा तो किसी की नहीं अख होगी, टॉपर के रैंक से होगी, ठीक है सर। तो सर जो इसे रिजल्ट जो हर किसी का कोई ना कोई अगे नॉन कैंडीडेट होंगे ने सर, जो रिजल्ट आता वो कैंडीडेट्स थोड़ा जहा अगे घोखिया जाता है ना, हाँ जी है ना, फिर सर उन्होंने रिजल्ट वेखे जाते हैं भी सानू जानते हैं, जिवें साडे नेड़े पिंडां दे ने भी थोड़े शक पैंदा भी इन्हां दी कोचिंग दा सानू पता है, इन्हां दे प्रीवियस रिजल्ट दा सानू पता है, ठीक है सर। फिर वह जो रिजल्टां नू आपस मैच किया गया है ना, तो फिर उत्थे सर सस्पीशियस चीज़ां बाहर निकल के आईयां, ठीक है जी। ये अंतराल किन्ना सीगा ये एग्जाम्स दे विचों ते जिहड़े हुण एग्जाम होए इन्हां दे विच टाइम ड्यूरेशन दा किन्ना फर्क है? सर ये जिहड़ा नायब तहसीलदार दा एग्जाम है ये सर 22 मई 2022 नू होया, ठीक है। जिहड़े इस तों पिछे वाले जिहड़े एक्साइज इंस्पैक्टर है जां कोई कलर्क दा कोई होर एग्जाम ने सर 2021 दे एंडिंग दे नेड़े होए, साल दे नेड़े तेड़े भी नहीं होया, चार तो पांच महीने सर, चार तो पांच महीने, हाँ जी हाँ जी सर। मतलब तां तुहानू शक्की लगदा है कि चार पांच महीने दे विच ऐसी कड़ी गिद्दड़ सिंगी मिल गई तुहानू कि तुसीं बुरी तरह फेल होंदे हो ते अगले एग्जाम च टॉप कर जांदे हो? हाँ जी सर, एक इस चीज़ का एक वैलिड प्रूफ यह भी है सर भी हर एक बोर्ड का जां हर एक कमिशन का एक पैमाना, एक पेपर लैंदा उन्हां दा क्राइटेरिया है। पीपीएससी जिहड़े पेपर लैंदे आ सर ਆਪਾਂ ਜੇ ਇੱਕ ਸੈੱਟ ਪੈਟਰਨ ਦੇਖੀਏ ਯੂਪੀਐਸਸੀ ਦੇ ਉਹਦੇ ਬਰਾਬਰ ਹੀ ਹੈ ਸਰ, ਉਹ ਸਟੇਟ 'ਚ ਬੈਠੇ ਨੇ, ਬਹੁਤ ਮੁਸ਼ਕਿਲ ਐਗਜ਼ਾਮ ਹੈ ਜਿਹੜਾ ਕਿ 4 ਘੰਟੇ ਵਿੱਚ ਹੁੰਦਾ, ਸਿਵਲ ਸਰਵਿਸ ਐਗਜ਼ਾਮ ਉਹ ਇੰਨਾ ਔਖਾ ਹੁੰਦਾ, ਇਹ ਸਿਰਫ 2 ਘੰਟੇ 'ਚ ਹੋਇਆ ਸੀਗਾ ਸਰ, ਇੰਨਾ ਵੱਡਾ ਐਗਜ਼ਾਮ ਸੀਗਾ 300 ਨੰਬਰ ਦਾ, ਅਤੇ ਫਿਰ ਇਹ ਚੀਜ਼ਾਂ ਸ਼ੱਕ ਕ੍ਰੀਏਟ ਕਰਨ ਲੱਗ ਪਈਆਂ। ਅੱਛਾ ਮੈਨੂੰ ਇੱਕ ਗੱਲ ਦੱਸੋ, ਜਿਵੇਂ ਤੁਸੀਂ ਕੋਚਿੰਗ ਦੀ ਗੱਲ ਕੀਤੀ ਹੈ, ਬੜਾ ਇੰਟਰਸਟਿੰਗ ਸਵਾਲ ਜ਼ਿਹਨ ਦੇ ਵਿੱਚ ਖੜਾ ਹੁੰਦਾ, ਅੱਜ ਤੁਸੀਂ ਮਾਰਕੀਟ ਦੇ ਵਿੱਚ ਘੁੰਮ ਜਾਓ, ਜੇ ਬੱਚੇ ਕਿਸੇ ਨੇ 90% ਵੀ ਨੰਬਰ ਲਏ ਹੁੰਦੇ ਨੇ ਤਾਂ ਉਹਦੇ ਵੱਡੇ ਵੱਡੇ ਹੋਰਡਿੰਗ ਬੋਰਡ ਲੱਗ ਜਾਂਦੇ ਨੇ ਕਿ ਸਾਡੀ ਕੋਚਿੰਗ ਸੈਂਟਰ ਤੋਂ ਇਹ ਪ੍ਰਖਿਆਰਥੀ ਨੇ ਕੋਚਿੰਗ ਲਈ ਅਤੇ ਟੌਪ ਕਰ ਗਿਆ, ਸਾਡੇ ਕੋਚਿੰਗ ਸੈਂਟਰ ਤੋਂ ਲਈ ਅਤੇ ਮੈਰਿਟ ਦੇ ਵਿੱਚ ਆ ਗਿਆ। ਕੋਈ ਕੋਚਿੰਗ ਸੈਂਟਰ ਤੁਹਾਨੂੰ ਇਵੇਂ ਦਾ ਲੱਭਿਆ ਜਿਹੜੇ ਦਸਾਂ ਦਾ ਇਹ ਦਾਅਵਾ ਕਰਦਾ ਹੋਵੇ ਕਿ ਇਹਨਾਂ ਨੇ ਸਾਡੇ ਕੋਚਿੰਗ ਸੈਂਟਰ ਤੋਂ ਟ੍ਰੇਨਿੰਗ ਲਈ? ਨਹੀਂ ਸਰ, ਸਾਨੂੰ ਤਾਂ ਹਜੇ ਤੱਕ ਕੋਈ ਨਹੀਂ ਮਿਲਿਆ। ਅਸੀਂ ਇਹ ਵੀ ਨਹੀਂ ਕਹਿਣਾ ਚਾਹੁੰਦੇ ਕਿ ਕੋਚਿੰਗ ਵਾਲੇ ਸਟੂਡੈਂਟ ਹੀ ਕੱਢ ਸਕਦੇ ਨੇ, ਪਰ ਕਿਤੇ ਨਾ ਕਿਤੇ ਹੁੰਦਾ ਕਿ ਸਾਰੇ ਹੀ ਸੈਲਫ ਸਟੱਡੀ ਵਾਲੇ ਵੀ ਨਹੀਂ ਹੁੰਦੇ ਉਹਦੇ 'ਚ, ਹੈ ਨਾ, ਵੀ ਅਸੀਂ ਖੁਦ ਨਹੀਂ ਕੋਚਿੰਗ ਲਈ ਹੋ, ਕੀ ਪਤਾ ਅਸੀਂ ਕੱਲ੍ਹ ਨੂੰ ਪੇਪਰ ਕੱਢ ਜਾਈਏ। ਪਰ ਸਰ ਇਤਫਾਕ ਇੰਨਾ ਵੱਡਾ ਨਹੀਂ ਹੋ ਸਕਦਾ ਕਿ ਕਿਸੇ ਨੂੰ ਵੀ ਕਿਸੇ ਕੋਚਿੰਗ ਇੰਸਟੀਟਿਊਟ ਨੇ ਓਨ ਨਾ ਕੀਤਾ ਹੋਵੇ, ਕਿਉਂਕਿ ਸਰ ਇਹ ਤਾਂ ਇੱਕ ਹੋੜ ਲੱਗ ਜਾਂਦੀ ਹੈ ਵੀ ਇਹ ਮੇਰਾ ਸਟੂਡੈਂਟ ਹੈ, ਮੇਰਾ ਸਟੂਡੈਂਟ। ਜਿਵੇਂ ਇੱਕ ਯੂਪੀਐਸਸੀ ਜਦੋਂ ਕੋਈ ਪੇਪਰ ਕੱਢਦਾ ਹੈ ਉਹ ਕਹਿੰਦਾ ਮੇਰੇ ਕੋਲ ਤਾਂ ਪ੍ਰੀ ਦੀ ਟੈਸਟ ਸੀਰੀਜ਼ ਲਈ ਸੀ, ਉਹ ਕਹਿੰਦਾ ਮੇਰੇ ਕੋਲ ਮੇਨਸ ਦੀ ਟੈਸਟ ਸੀਰੀਜ਼ ਲਈ ਸੀ, ਸਾਰੇ ਉਸ ਚੀਜ਼, ਕਿਉਂਕਿ ਸਰ ਇਹ ਇੱਕ ਜ਼ਰੂਰੀ ਨਹੀਂ ਕਿ ਵੀ
ਵੀ ਇਕੱਲੇ ਟੌਪਰਸ ਨੂੰ ਅਸੀਂ ਲੈ ਕੇ ਜਾਣਾ ਉਹਦੇ ਇੰਸਟੀਚਿਊਟ ਵੀ ਅੱਗੇ ਵੀ ਉਹਨਾਂ ਦਾ ਇਸ ਚੀਜ਼ ਦਾ ਹੁੰਦਾ ਕਿ ਸਾਡੇ ਕੋਲ ਸਟੂਡੈਂਟਸ ਆਉਣਗੇ ਟਰਸਟ ਬਿਲਡਿੰਗ ਹੁੰਦੀ ਸਰ ਇਹ ਪਰ ਜੇ ਤੁਹਾਨੂੰ ਨਜ਼ਰ ਨਹੀਂ ਆਇਆ ਹਜੇ ਟਰਸਟ ਬਿਲਡਿੰਗ ਹੋਈ ਨਹੀਂ ਸਰ ਇਹਨਾਂ ਕੈਂਡੀਡੇਟਸ ਤੋਂ ਕਿਸੇ ਵੀ ਇੰਸਟੀਚਿਊਟ ਮਤਲਬ ਆਜ਼ਾਦ ਇਹ ਕਹਿਣਾ ਚਾਹੁੰਦੇ ਨੇ ਕਿ ਜਿੰਨੇ ਵੀ ਕੋਚਿੰਗ ਸੈਂਟਰ ਹੁੰਦੇ ਨੇ ਕੋਚਿੰਗ ਸੈਂਟਰਾਂ ਤੋਂ ਜੇ ਕੋਈ ਪ੍ਰਖਿਆਰਥੀ ਕੋਚਿੰਗ ਲੈ ਕੇ ਕੋਈ ਐਗਜ਼ਾਮ ਕਲੀਅਰ ਕਰਦਾ ਤਾਂ ਉਹ ਦਾਵਾ ਕੀਤਾ ਜਾਂਦਾ ਕਿ ਇਹ ਮੇਰਾ ਵਿਦਿਆਰਥੀ ਹੈਗਾ ਇਹ ਮੇਰੇ ਤੋਂ ਇਹਨੇ ਕੋਚਿੰਗ ਲਈ ਹੈ ਤਾਂ ਜੋ ਅੱਗੇ ਜਿਹੜੇ ਵਿਦਿਆਰਥੀ ਨੇ ਉਹਦੇ ਕੋਲ ਆ ਸਕਣ ਪਰ ਬੜਾ ਅਚੰਬਾ ਹੈ ਕਹਿੰਦੇ ਬੜੀ ਹੈਰਾਨਗੀ ਦੀ ਗੱਲ ਹੈ ਕਿ ਕੋਈ ਇੱਕ ਕੋਚਿੰਗ ਸੈਂਟਰ ਵੀ ਇਹ ਦਾਵਾ ਨਹੀਂ ਕਰਦਾ ਕਿ ਇਹਨਾਂ ਬੱਚਿਆਂ ਨੇ ਸਾਡੇ ਤੋਂ ਕੋਚਿੰਗ ਲਈ ਹੈ ਸੋ ਇਹ ਇੱਕ ਵੱਡਾ ਸਵਾਲ ਹੈ ਜਿਹੜਾ ਜ਼ਰੂਰ ਖੜਾ ਹੁੰਦਾ ਸੁਨੀਲ ਗਰਗ ਤੋਂ ਵੀ ਇੱਕ ਸਵਾਲ ਪੁੱਛ ਲੈਂਦੇ ਗਰਗ ਸਾਹਿਬ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਥੋੜ੍ਹਾ ਜਿਹਾ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਵੀ ਦੇ ਦਈਏ ਕਿ ਜਿਹੜੀਆਂ 78,000 ਪ੍ਰਖਿਆਰਥੀ ਸੀਗੇ ਜਿਹੜੇ ਇਹਨਾਂ ਸੀਟਾਂ ਦੇ ਲਈ ਉਹਨਾਂ ਨੇ ਅਪੀਲ ਕੀਤੀ ਹੈ ਉਹਨਾਂ ਦੇ ਵਿੱਚੋਂ 78 ਸੀਟਾਂ ਸੀਗੀਆਂ ਜੀ ਹਾਂਜੀ ਹਾਂਜੀ 78 ਸੀਟਾਂ ਸੀਗੀਆਂ ਉਹਦੇ ਵਿੱਚ ਉਹ ਸਿਲੈਕਸ਼ਨ ਹੋਈ ਹੈ ਪਰ ਜੋ ਇਹਨਾਂ ਨੇ ਤੱਥ ਕੱਢੇ ਨੇ ਇਹਨਾਂ ਨੇ ਪਹਿਲੇ ਟੌਪ 8 ਜਾਂ 10 ਪ੍ਰਖਿਆਰਥੀਆਂ ਦਾ ਪੂਰਾ ਡਿਟੇਲ ਕੱਢੀ ਹੈ ਜਿਹਦੇ ਵਿੱਚੋਂ ਇਹ ਤਾਂ ਇਤਫਾਕ ਨਹੀਂ ਹੋ ਸਕਦਾ ਇਹ ਦਾਅਵਾ ਕਰ ਰਹੇ ਨੇ ਕਿ ਉਹ ਵਿਦਿਆਰਥੀ ਜਿਹੜੇ 5-6 ਮਹੀਨੇ ਪਹਿਲਾਂ ਇਸ ਤੋਂ ਕਾਫੀ ਹਲਕਾ ਟੈਸਟ ਇਸ ਤੋਂ ਸੌਖਾ ਟੈਸਟ ਜਿਹੜਾ ਨਹੀਂ ਪਾਸ ਕਰ ਪਾਉਂਦੇ ਬੁਰੀ ਤਰ੍ਹਾਂ ਫੇਲ ਹੋ ਜਾਂਦੇ ਨੇ ਪਰ ਇਸ ਤੋਂ ਕਈ ਗੁਣਾ ਔਖਾ ਟੈਸਟ ਹੈ ਜਿਹੜਾ ਨਾ ਸਿਰਫ ਪਾਸ ਹੁੰਦੇ ਨੇ ਬਲਕਿ ਟੌਪ ਕਰ ਜਾਂਦੇ ਨੇ ਗਰਗ ਸਾਹਿਬ ਕੋਈ ਵਿਦਿਆਰਥੀ ਵੀ ਅੱਗੇ ਆਇਆ ਕਿਉਂਕਿ ਟੌਪਰ ਜਿਹੜੇ ਨੇ ਜਦੋਂ ਤੁਸੀਂ ਸਿੱਧੇ ਸਿੱਧੇ ਐਲੀਗੇਸ਼ਨ ਲਗਾ ਰਹੇ ਹੋ ਤਾਂ ਕਿਸੇ ਵਿਦਿਆਰਥੀ ਨੇ ਕਿਸੇ ਪ੍ਰਖਿਆਰਥੀ ਨੇ ਇਹ ਦਾਅਵਾ ਕੀਤਾ ਕਿ ਜੋ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਉਹ ਗਲਤ ਹੈ ਨਹੀਂ ਸਰ ਅੱਜ ਸਰ 14 ਦਿਨ ਹੋ ਗਏ ਰਿਜ਼ਲਟ ਆਏ ਨੂੰ ਪਰ ਹਜੇ ਤੱਕ ਕਿਸੇ ਵੀ ਵਿਦਿਆਰਥੀ ਨੇ ਕਿਸੇ ਵੀ ਪਲੇਟਫਾਰਮ 'ਤੇ ਨਾ ਵਟਸਐਪ 'ਤੇ ਨਾ ਯੂਟਿਊਬ 'ਤੇ ਨਾ ਕਿਸੇ ਮੀਡੀਆ ਚੈਨਲ ਸਾਹਮਣੇ ਅੱਗੇ ਆ ਕੇ ਆਪਣੇ ਤੱਤ ਰੱਖੇ ਆ ਸਾਨੂੰ ਵੀ ਇੱਛਾ ਹੈਗੀ ਕਿ ਅਸੀਂ ਵਿਦਿਆਰਥੀ ਨੂੰ ਦੇਖੀਏ ਉਹਦੀ ਸਟ੍ਰੈਟਜੀ ਸੁਣੀਏ ਸਾਨੂੰ ਤਾਂ ਚੰਗਾ ਲੱਗੂਗਾ ਜੇ ਕੋਈ ਅੱਗੇ ਆ ਕੇ ਸਾਨੂੰ ਦੱਸੂਗਾ ਕਿ ਭਾਈ ਮੈਂ ਇੱਦਾਂ ਪੜ੍ਹਿਆਂਗਾ ਵੀ ਤੁਸੀਂ ਵੀ ਸਾਡੇ ਤੋਂ ਸਾਨੂੰ ਉਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਪਰ ਅਚੰਬੇ ਦੀ ਗੱਲ ਇਹ ਹੈ ਕਿ 15 ਦਿਨ ਹੋ ਗਏ ਹਜੇ ਤੱਕ ਕੋਈ ਵੀ ਵਿਦਿਆਰਥੀ ਅੱਗੇ ਆ ਕੇ ਉਹਨੇ ਇਹ ਨਹੀਂ ਦੱਸਿਆ ਕਿ ਭਾਈ ਮੈਂ ਇੱਥੋਂ ਹੈਗਾ ਤੁਹਾਡੇ ਜਿਹੜੇ ਵਿਚਾਰ ਨੇ ਉਹ ਇੱਦਾਂ ਗਲਤ ਨੇ ਮੈਂ ਇੱਦਾਂ ਪੜ੍ਹਿਆਂਗਾ ਮੇਰੇ ਇਹ ਪੇਪਰ ਕਿਉਂ ਨਹੀਂ ਕਲੀਅਰ ਹੋਏ ਇਹ ਪੂਰਾ ਸਰ ਇੱਕ ਸ਼ੱਕ ਦਾ ਘੇਰਾ ਬਣਿਆ ਹੋਇਆ ਸਾਰੇ ਪਾਸੇ ਤੁਸੀਂ PPSC ਤੱਕ ਪਹੁੰਚ ਕੀਤੀ ਇਸ ਪੂਰੇ ਮੁੱਦੇ ਤੇ ਕਿਉਂਕਿ PPSC ਦਾ ਜੋ ਪ੍ਰਤੀਕਰਮ ਅਗਲੇ ਹੀ ਦਿਨ ਆਇਆ ਸੀਗਾ ਤਾਂ ਉਹਨਾਂ ਨੇ ਤਾਂ ਕਿਹਾ ਕਿ ਸਭ ਕੁਝ ਠੀਕ ਠਾਕ ਹੈ ਐਗਜ਼ਾਮ ਬਿਲਕੁਲ ਸਹੀ ਤਰੀਕੇ ਨਾਲ ਹੋਇਆ ਇਹਦੇ ਵਿੱਚ ਕੋਈ ਹੇਰਫੇਰ ਨਹੀਂ ਹੋਈ ਸਰ PPSC ਨੂੰ ਅਸੀਂ ਇੱਕ ਫਾਰਮਲ ਲੈਟਰ ਦਿੱਤਾ ਹੋਇਆ ਕਿ ਅਸੀਂ ਇਸ ਮੁੱਦੇ ਤੇ ਇੱਕ ਇਨਕੁਆਇਰੀ ਚਾਹੁੰਦੇ ਹਾਂ ਪਰ ਉਹਨਾਂ ਨੇ ਇੱਕ ਵਾਰ ਲੈਟਰ ਰਿਸੀਵ ਕਰਕੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਅਸੀਂ ਬਾਕੀ ਵੀ CMO ਨੂੰ ਚੀਫ ਸੈਕਟਰੀ ਨੂੰ ਸਭ ਨੂੰ ਇੱਕ ਵਾਰ ਚਿੱਠੀਆਂ ਪਾਈਆਂ ਹੋਈਆਂ ਨੇ ਮੇਲ ਪਾਈਆਂ ਹੋਣੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜ਼ਮਾਨਾ ਡਾਇਰੈਕਟ ਪਹੁੰਚ ਕਰਨੀ ਬਹੁਤ ਮੁਸ਼ਕਿਲ ਹੈ ਅਸੀਂ ਫੋਨ ਲਾਏ ਨੇ ਪਰ ਅਜੇ ਤੱਕ ਕਿਸੇ ਦੀ ਵੀ ਕੋਈ ਸਾਨੂੰ ਸੋਲਿਡ ਗਰਾਊਂਡ ਨਹੀਂ ਮਿਲਿਆ ਕਿ ਤੁਸੀਂ ਰੋਕੋ ਅਸੀਂ ਇਨਕੁਆਇਰੀ ਕਰ ਰਹੇ ਹਾਂ ਸਾਡਾ ਕੰਸਰਨ ਇਹ ਹੈ ਕਿ ਜੇ ਇਹਨਾਂ ਦੀ ਅਪਾਇੰਟਮੈਂਟ ਹੋ ਜਾਂਦੀ ਹੈ ਬਾਈ ਚਾਂਸ ਅਤੇ ਇਹ ਤੋਂ ਬਾਅਦ ਫਿਰ ਬੱਚਿਆਂ ਦਾ ਭਰੋਸਾ ਨਹੀਂ ਰਹਿਣਾ ਪੂਰੀ ਪ੍ਰਣਾਲੀ 'ਤੇ ਕਿਉਂਕਿ ਐਡੇ ਵੱਡੇ ਸ਼ੱਕਾਂ ਨੂੰ ਤੁਸੀਂ ਬਿਨਾਂ ਪਾਸੇ ਲਾਏ ਇਹ ਬੰਦਿਆਂ ਨੂੰ ਜੀ ਅਪਾਇੰਟਮੈਂਟ ਕੀਤੇ ਬਿਨਾਂ ਹਾਂਜੀ ਕਲੀਅਰ ਕੀਤੇ ਬਿਨਾਂ ਜੇ ਤੁਸੀਂ ਸੁਨੀਲ ਗਰਗ ਸਾਹਿਬ ਕਿਉਂਕਿ PPSC ਜਿਵੇਂ UPSC ਦੀ ਇਹਨਾਂ ਨੇ ਗੱਲ ਕੀਤੀ PPSC ਵੱਲੋਂ ਜਿਹੜੇ ਐਗਜ਼ਾਮ ਕੰਡਕਟ ਕੀਤੇ ਜਾਂਦੇ ਨੇ ਬੜੀ ਕ੍ਰੈਡੀਬਿਲਿਟੀ ਹੁੰਦੀ ਹੈ ਜਿਹੜੇ ਬੱਚੇ ਜਾਂਦੇ ਨੇ ਬੜੇ ਭਰੋਸੇ ਦੇ ਨਾਲ ਜਾਂਦੇ ਬਈ ਇੱਥੇ ਤਾਂ ਸਿਰਫ ਲਿਆਕਤ ਕੰਮ ਕਰੇਗੀ ਜੇ ਤੁਹਾਡੇ ਅੰਦਰ ਕੁਝ ਹੈਗਾ ਤਾਂ ਹੀ ਤੁਸੀਂ ਪਾਸ ਹੋ ਸਕਦੇ ਹੋ ਪਰ ਜਿਹੜਾ ਤੁਸੀਂ ਇੰਨਾ ਵੱਡਾ ਐਲੀਗੇਸ਼ਨ ਲਗਾ ਰਹੇ ਹੋ ਤਾਂ ਤੁਹਾਨੂੰ ਲੱਗਦਾ ਨਹੀਂ ਹੈ ਕਿ ਕ੍ਰੈਡੀਬਿਲਿਟੀ 'ਤੇ ਇੱਕ ਵੱਡਾ ਸਵਾਲ PPSC 'ਤੇ ਵੀ ਖੜਾ ਹੋ ਗਿਆ ਅਤੇ ਜੇ ਸਵਾਲ ਖੜਾ ਹੋਇਆ ਤਾਂ ਉਹਦਾ ਜਵਾਬ ਜ਼ਰੂਰ ਹੋਣਾ ਚਾਹੀਦਾ ਕਲੀਅਰ ਸਰ PPSC ਇੱਕ ਇੱਕ ਬੱਚੇ ਤੋਂ 3,000 ਫੀਸ ਲੈਤੀ ਸੀ ਨੈਪ ਸੀਲਦਾਰ ਲਈ ਅਤੇ 78,000 ਬੱਚਿਆਂ ਤੋਂ 3,000 ਫੀਸ ਲੈ ਕੇ ਨੋਰਮਲ ਕੈਂਡੀਡੇਟ ਦੇ ਲਈ ਅਤੇ ਰੈਜ਼ਰਵੇਸ਼ਨ ਦੇ ਲਈ 1,500 ਫੀਸ ਉਹ ਤੋਂ ਬਾਅਦ ਵੀ ਜੇ ਤੁਸੀਂ ਅਕਾਊਂਟੇਬਿਲਟੀ ਨਹੀਂ ਇਨਸ਼ੋਰ ਕਰ ਰਹੇ ਅਤੇ ਤੁਸੀਂ ਰਿਸਪੋਂਸੀਬਿਲਟੀ ਆਪਣੀ ਇਨਸ਼ੋਰ ਨਹੀਂ ਕਰ ਰਹੇ ਤਾਂ ਇੱਕ ਬਹੁਤ ਵੱਡਾ ਬੱਚਿਆਂ ਦੇ ਮਨ ਦੇ ਵਿੱਚ ਕੁਐਸਚਨ ਜਾਊਗਾ ਕਿ ਅਸੀਂ ਕੀ ਕਰੀਏ ਮੰਨਿਆ ਹੋ ਸਕਦਾ ਵੀ ਤੁਸੀਂ ਇਹਦੇ 'ਚ ਇਨਵੋਲਵ ਨਾ ਹੋ ਪਰ ਕਿਤੇ ਨਾ ਕਿਤੇ ਭਰੋਸਾ ਦਵਾਉਣਾ ਕਿ ਹਾਂ ਸਾਰਾ ਪ੍ਰੋਸੈਸ ਸਹੀ ਹੋਊਗਾ ਅਤੇ ਹੋਇਆ ਹੈ ਇਹਦੀ ਜ਼ਿੰਮੇਵਾਰੀ ਤਾਂ ਕਿਤੇ ਨਾ ਕਿਤੇ ਜੋ ਸਾਡੇ ਵੱਲੋਂ ਚੁਣੇ ਗਏ ਨੁਮਾਇੰਦੇ ਨੇ ਸਰਕਾਰ ਨੇ PPSC ਉਹਨਾਂ ਦੀ ਬਣਦੀ ਆ ਅਸੀਂ ਨਹੀਂ ਉਹਨਾਂ 'ਤੇ ਡਾਇਰੈਕਟ ਇਲਜ਼ਾਮ ਲਾ ਰਹੇ ਕਿ ਹਾਂਜੀ ਤੁਸੀਂ ਇਨਵੋਲਵ ਪਰ ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਪੂਰੇ ਪ੍ਰੋਸੈਸ ਦੇ ਵਿੱਚ ਸਾਰੇ ਜਵਾਕਾਂ ਦਾ ਭਰੋਸਾ ਵਾਪਸ ਖੜਾ ਕਰਨ ਦੇ ਖੜਾ ਕੀਤਾ ਜਾਵੇ ਤੁਹਾਡੇ ਤੋਂ ਇਲਾਵਾ ਕੁਝ ਹੋਰ ਵੀ ਵਿਦਿਆਰਥੀ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਇਦਾਂ ਦੇ ਕੋਈ ਸ਼ੰਕੇ ਨੇ ਹਾਂਜੀ ਹਾਂਜੀ ਅਸੀਂ ਸਰ ਸਾਡੇ ਨਾਲ ਪੂਰਾ 600-700 ਬੱਚਾ ਵਟਸਐਪ ਦੇ ਉੱਤੇ ਜੁੜਿਆ ਹੋਇਆ ਯੂਟਿਊਬ ਦੇ ਉੱਤੇ ਬਾਕੀ ਟੈਲੀਗ੍ਰਾਮ ਦੇ ਪਲੇਟਫਾਰਮ ਦੇ ਉੱਤੇ ਸਾਨੂੰ ਬਹੁਤ ਕਾਲਸ ਵਗੈਰਾ ਵੀ ਫੋਨ 'ਤੇ ਆ ਰਹੀਆਂ ਨੇ ਹਾਲਾਂਕਿ ਸਾਡੇ ਕੰਟੈਕਟ ਨੰਬਰ ਉਨੇ ਜ਼ਿਆਦਾ ਸ਼ੇਅਰ ਨਹੀਂ ਹੈਗੇ ਤਾਂ ਸਾਨੂੰ ਉਹਨਾਂ ਕੋਈ ਲਿੰਕ ਨਹੀਂ ਪਰ ਬਹੁਤ ਦੂਰ ਦੂਰ ਤੱਕ ਬੱਚਿਆਂ ਨੇ ਪਹੁੰਚ ਕੀਤੀ ਹੈ ਉਹਨਾਂ ਨੂੰ ਡਰ ਸਿਰਫ ਇਹੀ ਪੇਪਰ ਦਾ ਨਹੀਂ ਸਰ ਅੱਗੇ ਵੀ ਆ ਕਿ PPSC ਦੇ ਵਿੱਚ ਜੇ ਇੱਥੇ ਮੁੱਦਾ ਦੱਬ ਗਿਆ ਤਾਂ ਫਿਰ ਅੱਗੇ PPSC ਨੇ ਜਾਂ ਫਿਰ ਬਾਕੀ ਸਾਰੇ ਪੇਪਰਾਂ ਦੇ ਵਿੱਚ ਜੋ ਵੀ ਹੋਣਗੇ ਉਹਦੇ 'ਚ ਫਿਰ ਬੱਚਿਆਂ ਨੂੰ ਪੂਰਾ ਸਹੀ ਤਰ੍ਹਾਂ ਉਹ ਪੇਪਰ ਨਹੀਂ ਦੇ ਪਾਉਣੇ ਉਹਨਾਂ ਨੂੰ ਸ਼ੱਕ ਹੈ ਕਿ ਫਿਰ ਅੱਗੇ ਵੀ ਪੈਸੇ ਵਾਲੇ ਬੰਦੇ ਨਾ ਅੱਗੇ ਆ ਜਾਣ ਜਾਂ ਕਿਸੇ ਵੀ ਤਰ੍ਹਾਂ ਨਾਲ ਚੀਟਿੰਗ ਵਾਲੇ ਕਰਕੇ ਬੰਦੇ ਨਾ ਅੱਗੇ ਆ ਜਾਣ ਜੋ ਅਸੀਂ ਮਿਹਨਤ ਕਰ
ਇਦਾਂ ਵੀ ਹੋ ਸਕਦਾ ਕਿ ਉਹਨਾਂ ਬੱਚਿਆਂ ਨੇ ਇਸ ਪੇਪਰ ਦੇ ਲਈ ਜ਼ਿਆਦਾ ਮਿਹਨਤ ਕੀਤੀ ਹੋਵੇ, ਇਹ ਪੇਪਰ ਵੈਸੇ ਦੇਣ ਚਲੇ ਗਏ ਹੋਣ ਕਿ ਚਲੋ ਜੇ ਤੁੱਕਾ ਲੱਗ ਗਿਆ ਤਾਂ ਠੀਕ ਹੈ, ਨਹੀਂ ਤਾਂ ਆਪਾਂ ਤਾਂ ਪੂਰੀ ਤਿਆਰੀ ਉਸ ਪੇਪਰ ਦੀ ਉਸ ਐਗਜ਼ਾਮ ਨਾਇਬ ਤਹਿਸੀਲਦਾਰ ਦੀ ਕਰ ਰਹੇ ਹਾਂ, ਇਹ ਵੀ ਦੇ ਆਉਂਦੇ ਹਾਂ ਜੇ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਹੋ ਸਕਦਾ ਸਰ, ਕਹਿੰਦੇ ਇੱਕ ਬੱਚੇ ਲਈ ਹੋ ਸਕਦਾ, ਦੋ ਬੱਚਿਆਂ ਲਈ ਹੋ ਸਕਦਾ, ਪਰ ਪੂਰੇ ਟੌਪ 20 ਦੇ ਵਿੱਚੋਂ 10-12 ਬੱਚਿਆਂ ਲਈ ਏਦਾਂ ਹੋਣਾ। ਮਤਲਬ ਤੁਸੀਂ ਕਹਿ ਰਹੇ ਹੋ ਕਿ ਇਹ ਪੈਟਰਨ ਸ਼ੱਕੀ ਹੈ, ਪੂਰੇ ਦਾ ਪੂਰਾ ਪੈਟਰਨ ਬਣ ਗਿਆ। ਇਹ ਪੈਟਰਨ ਸਰ ਕੋਈ ਪਹਿਲੀ ਵਾਰ ਨਹੀਂ ਰਿਪੀਟ ਹੋਇਆ। 2015 ਦੇ ਵਿੱਚ ਲੋਕਲ ਬਾਡੀ ਦਾ ਪੇਪਰ ਹੋਇਆ ਸੀ ਪੰਜਾਬ ਦੇ ਵਿੱਚ, ਉਹਦੇ 'ਚ ਹੀ ਸੇਮ ਮੁੱਦਾ ਸੀਗਾ। JEE ਦੇ ਪੇਪਰ ਦੇ ਵਿੱਚ ਫੇਲ ਹੋਏ ਬੱਚੇ SDO ਦੇ ਪੇਪਰ ਦੇ ਵਿੱਚ ਟੌਪ ਕਰ ਜਾਂਦੇ ਆ, ਤੇ ਜਦੋਂ ਵਿਜੀਲੈਂਸ ਬਿਊਰੋ ਵੱਲੋਂ ਉਸਦੀ ਇਨਕੁਆਇਰੀ ਹੁੰਦੀ ਆ ਤਾਂ 40 ਬੰਦਿਆਂ ਦੇ FIR ਹੁੰਦੀ ਆ। ਉਹ ਕੇਸ ਜੀ ਹਜੇ ਵੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਗਾ। ਇਹ ਕੋਈ ਜਿਹੜਾ ਪੈਟਰਨ ਆ ਉਹ ਪਹਿਲੀ ਵਾਰ ਨਹੀਂ ਵਾਰ ਆਇਆ। ਜੰਮੂ ਕਸ਼ਮੀਰ ਦੇ SI ਦੇ ਪੇਪਰ ਦੇ ਵਿੱਚ ਸੇਮ ਪੈਟਰਨ ਦੇ ਬੇਸ ਤੇ ਇਨਕੁਆਇਰੀ ਹੋਈ ਆ, ਤੇ ਅਸੀਂ ਵੀ ਇੱਥੇ ਇਨਕੁਆਇਰੀ ਦੀ ਮੰਗ ਹੀ ਕਰ ਰਹੇ ਹਾਂ। ਤੇ ਸਰ ਇੱਕ ਪੈਟਰਨ ਦੀ ਇਨਕੁਆਇਰੀ ਕਿਸ ਹਿਸਾਬ ਦੇ ਨਾਲ ਮੰਗ ਰਹੇ ਹੋ, ਮਤਲਬ ਵਿਜੀਲੈਂਸ ਦੀ ਇਨਕੁਆਇਰੀ ਮੰਗ ਰਹੇ ਹੋ ਜਾਂ ਇੰਟਰਨਲ PPSC ਦੀ ਇਨਕੁਆਇਰੀ ਮੰਗ ਰਹੇ ਹੋ? ਅਸੀਂ ਇੱਕ ਫ੍ਰੀ ਐਂਡ ਫੇਅਰ ਇਨਕੁਆਇਰੀ ਮੰਗ ਰਹੇ ਹਾਂ ਜਿਹਦੇ ਤੇ ਬੱਚਿਆਂ ਦਾ ਭਰੋਸਾ ਹੋਵੇ, ਵਿਜੀਲੈਂਸ ਬਿਊਰੋ ਵੱਲੋਂ ਹੋ ਜੇ, ਚਾਹੇ ਮਾਨਯੋਗ ਹਾਈਕੋਰਟ ਦੇ ਜੱਜ ਦੀ ਬੈਠਕ ਅੰਡਰ ਹੋ ਜੇ, ਚਾਹੇ CBI ਦੀ ਇਨਕੁਆਇਰੀ ਹੋ ਜੇ। ਸਾਨੂੰ ਚਾਹੀਦਾ ਕਿ ਬੱਚਿਆਂ ਨੂੰ 78,000 ਬੱਚੇ, ਉਹ ਇਹ ਨਹੀਂ ਚਾਹੁੰਦੇ 78,000 ਨੂੰ ਵੀ ਪਤਾ ਕਿ ਸਿਰਫ 78 ਹੀ ਸਿਲੈਕਟ ਹੋਣੇ, ਪਰ ਜੋ 78 ਸਿਲੈਕਟ ਹੋਣੇ ਘੱਟੋ ਘੱਟ ਉਹਨਾਂ ਦੇ ਸਿਲੈਕਸ਼ਨ ਤੇ ਕਿਸੇ ਨੂੰ ਸ਼ੱਕ ਤਾਂ ਨਾ ਹੋਵੇ। ਦੋਵੇਂ ਮਹਿਮਾਨਾਂ ਨਾਲ ਗੱਲਬਾਤ ਜਾਰੀ ਰੱਖਾਂਗੇ, ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ, ਬ੍ਰੇਕ ਤੋਂ ਬਾਅਦ ਜਲਦ ਹਾਜ਼ਰ। ਇਸ ਐਗਜ਼ਾਮ ਦੇ ਵਿੱਚ ਇਤਫਾਕ ਬਹੁਤ ਹੋਏ ਨੇ, ਇਹ ਜਿਹੜਾ ਪਹਿਲਾ ਇਤਫਾਕ ਮੈਂ ਤੁਹਾਨੂੰ ਦੱਸਿਆ ਕਿ ਉਹ ਬੱਚੇ ਜਿਹੜੇ ਟੌਪ ਦੇ 8 ਬੱਚੇ ਨੇ, 7 ਬੱਚੇ ਨੇ ਜਿਹੜੇ ਇਹਨਾਂ ਸਾਰੇ ਐਗਜ਼ਾਮਾਂ ਦੇ ਵਿੱਚੋਂ ਫੇਲ ਹੋ ਜਾਂਦੇ ਨੇ, ਜਿਹੜੇ ਥੱਲੜੀ ਕੈਟੇਗਰੀ ਦੇ ਐਗਜ਼ਾਮ ਨੇ, ਪਰ ਉਤਲੀ ਕੈਟੇਗਰੀ ਦੇ ਜਿਹੜੇ ਐਗਜ਼ਾਮ ਹੈ, ਨਾਇਬ ਤਹਿਸੀਲਦਾਰ ਦਾ ਐਗਜ਼ਾਮ ਹੈ, ਉਹਦੇ ਵਿੱਚ ਉਹ ਟੌਪ ਕਰ ਜਾਂਦੇ ਨੇ। ਇਹ ਇੰਨਾ ਵੱਡਾ ਇਤਫਾਕ ਹੋ ਗਿਆ, ਇਹ ਕਹਿੰਦੇ ਨੇ ਇਤਫਾਕ ਨਹੀਂ ਹੋ ਸਕਦਾ। ਇੱਕ ਹੋਰ ਇਤਫਾਕ ਹੋਇਆ, ਉਹ ਇਤਫਾਕ ਬੜਾ ਦਿਲਚਸਪ ਇਤਫਾਕ ਹੈ, ਇਹ ਡੇਟਾ ਆਪਣੇ ਕੋਲ ਲੈ ਕੇ ਆਏ ਨੇ, ਮੈਂ ਉਸ ਇਤਫਾਕ ਨੂੰ ਵੀ ਦਰਸ਼ਕਾਂ ਦੇ ਜ਼ਰੀਏ ਦਿਖਾਉਣਾ ਚਾਹਾਂਗਾ। ਇਹ ਇਤਫਾਕ ਹੈ ਜੀ, ਇਹ ਕਹਿੰਦੇ ਨੇ ਕਿ ਇੱਕੋ ਤਹਿਸੀਲ, ਦੋ ਤਹਿਸੀਲ ਨੇ, ਤੁਸੀਂ ਇਹ ਟੌਪ ਦੇ ਜਿਹੜੇ 8 ਬੱਚੇ ਨੇ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ, ਮੂਣਕ, ਪਾਤੜਾਂ, ਇਹ ਦੋ ਤਹਿਸੀਲਾਂ ਨੇ ਜਿੱਥੋਂ ਦੇ ਬੱਚਿਆਂ ਨੇ ਟੌਪ ਕੀਤਾ, ਇਹਦੇ ਬਾਰੇ ਥੋੜ੍ਹਾ ਦੱਸੋ ਇਹ ਕੀ ਹੈ। ਸਰ ਪੰਜਾਬ ਦੇ ਵਿੱਚ ਟੋਟਲ 97 ਤਹਿਸੀਲਾਂ ਨੇ ਤੇ 12,400 ਪਿੰਡ ਨੇ, ਉਹਦੇ ਵਿੱਚੋਂ ਇੱਕ ਪਿੰਡ ਦੇ ਵਿੱਚੋਂ 3 ਬੱਚੇ ਸਿਲੈਕਟ ਹੋਣਾ, ਓਹੋ, ਤੇ 2 ਤਹਿਸੀਲਾਂ ਦੇ ਵਿੱਚ ਟੌਪ 10 ਦੇ ਵਿੱਚੋਂ ਆਉਣਾ, ਬਹੁਤ ਵੱਡੀ ਗੱਲ ਹੈ। ਤਾਂ ਸਾਨੂੰ ਇਹ ਸਮਝ ਨਹੀਂ ਆ ਰਿਹਾ ਇਹ ਇਤਫਾਕ ਹੋ ਰਿਹਾ ਜਾਂ ਕੀ ਹੋ ਰਿਹਾ। ਤਹਿਸੀਲਾਂ ਵੀ ਬਾਰਡਰਿੰਗ ਨੇ, ਤੇ ਇਹ ਤਹਿਸੀਲਾਂ ਇਹ ਨਹੀਂ ਕੋਈ ਇੱਕ ਬਠਿੰਡਾ ਤੇ ਇੱਕ ਚੰਡੀਗੜ੍ਹ ਦੇ ਵਿੱਚ, ਵੀ ਦੂਰ ਦੂਰ ਹੋਣ, ਦੂਰ ਦੂਰ ਇਹ ਤਹਿਸੀਲਾਂ ਬਿਲਕੁਲ ਨਾਲ ਨੇ ਜੀ। ਤੇ ਹਜੇ ਹੋ ਸਕਦਾ ਇਹ ਤਹਿਸੀਲਾਂ ਦੇ ਨਾਲ ਲੱਗਦੀ ਇੱਕ ਅੱਧੀ ਤਹਿਸੀਲ ਦੇ ਵਿੱਚ ਹੋਰ 10-12 ਬੰਦੇ ਮਿਲ ਜਾਣ। ਆਜ਼ਾਦ, ਮਤਲਬ ਥੋੜਾ ਜਿਹਾ ਹੋਰ ਖੁੱਲ ਕੇ ਸਮਝਾਓ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਇਸ ਜ਼ਰੀਏ, ਤੁਸੀਂ ਕੀ ਐਲੀਗੇਸ਼ਨ ਕੀ ਲਗਾ ਰਹੇ ਹੋ? ਐਲੀਗੇਸ਼ਨ ਸਰ ਇਹ ਹੈ ਵੀ ਜਿਹੜਾ ਇੱਕ ਸੈੱਟ ਪੈਟਰਨ ਹੈ ਸਰ, ਚਲੋ ਪਰਫਾਰਮੈਂਸ ਤੋਂ ਆਪਾਂ ਸਰ, ਮੈਂ ਕੱਲ ਨੂੰ ਹੋ ਸਕਦਾ ਕਿ ਸਾਡੇ 'ਚੋਂ ਕੋਈ ਬੱਚੇ ਉੱਠ ਕੇ ਬੇਸ ਤੋਂ ਉੱਪਰਲੇ ਪਰਫਾਰਮੈਂਸ ਦੇ ਦੇਣ, ਠੀਕ ਹੈ ਸਰ, ਫਿਰ ਤੁਹਾਡੇ ਤੇ ਐਲੀਗੇਸ਼ਨ ਲੱਗੇਗਾ, ਤੁਸੀਂ ਨਾਇਬ ਤਹਿਸੀਲਦਾਰ ਲਈ ਨਹੀਂ ਕਰ ਪਾਏ, ਪਰ ਉੱਪਰ ਕਿਵੇਂ ਚਲੇ ਗਏ? ਹਾਂਜੀ, ਮੈਂ ਸਰ ਫਿਰੋਜ਼ਪੁਰ ਤੋਂ ਆਉਂਗਾ ਪੇਪਰ ਦੇਣ, ਸੁਨੀਲ ਜੀ ਆਉਣਗੇ ਪੇਪਰ ਦੇਣ ਬਠਿੰਡੇ ਤੋਂ, ਠੀਕ ਹੈ ਨਾ ਸਰ, ਰਿਜ਼ਲਟ ਕਿਤੋਂ ਹੋ ਵੀ ਰਿਜ਼ਲਟ ਇੱਕ ਸੈਗਰੀਗੇਟਡ ਰਿਜ਼ਲਟ ਹੋਊਗਾ, ਸ਼ੱਕ ਇੱਥੋਂ ਆਇਆ ਸਰ, ਪਿੰਡ ਇਕੱਠੇ ਨੇ ਇਹ ਤਹਿਸੀਲਾਂ ਦਾ, ਜਿਹੜੇ ਆਪਸ 'ਚ ਜਿਹੜੇ ਪਿੰਡ ਨੇ ਇਹਨਾਂ ਦੇ ਆਪਸ 'ਚ 12-13 ਕਿਲੋਮੀਟਰ ਦੇ ਰੇਡੀਅਸ ਵਿੱਚ ਇਹ ਸੈੱਟ ਪੈਟਰਨ ਹੈ ਸਰ। ਪਰਫਾਰਮੈਂਸ ਹੋ ਸਕਦੀ ਹੈ, ਵੱਧ ਸਕਦੀ ਹੈ, ਪਰ ਇੱਕੋ ਏਰੀਏ ਦੇ ਵਿੱਚ ਇੰਨੀ ਪਰਫਾਰਮੈਂਸ ਵੱਧ ਜਾਣੀ, ਇਹ ਤਾਂ ਸਰ ਵੀ ਇਹ ਇੱਕ ਭਾਸ਼ਾ, ਇਹਨੂੰ ਸ਼ੱਕ ਵੀ ਨਹੀਂ ਕਰ ਸਕਦੇ, ਫੈਕਟ ਹੈ, ਇਹ ਇਤਫਾਕ ਨਹੀਂ ਹੋ ਸਕਦਾ। ਨਹੀਂ ਸਰ, ਇਤਫਾਕ ਨਹੀਂ ਹੋ ਸਕਦਾ। ਐਂਡ ਸੈਕੰਡਲੀ ਸਰ, ਇਹ ਸਿਰਫ ਸਾਡੀ ਰਿਸਰਚ ਹੈ ਕਿ ਜਿੰਨਾ ਅਸੀਂ ਪਰਸਨਲ ਲੈਵਲ ਤੇ ਵੀ ਹੋਰ ਰਿਜ਼ਲਟ ਨੂੰ ਵੇਖ ਕੇ, ਜਾਂ ਜਿੰਨਾ ਸਾਡੇ ਕੋਲ ਇੱਕ ਗੈਸਟਡ ਰਿਜ਼ਲਟ ਆਉਂਦੇ ਆ ਸਟੂਡੈਂਟਸ ਕੋਲ, ਅਸੀਂ ਇਹ ਚੀਜ਼ ਪੈਟਰਨ ਬਣਾ ਲਿਆ, ਕੀ ਪਤਾ ਹੋ ਸਕਦਾ ਵੀ ਇਹ ਇਸ ਤੋਂ ਵੀ ਅੰਦਰ ਹੋ ਸਕਦਾ ਹੈ ਸਰ। ਰਿਸਪੈਕਟਿਵ ਕੈਟੇਗਰੀਜ਼ ਨੇ ਜਿਹੜੀਆਂ, ਡਿਫਰੈਂਟ ਡਿਫਰੈਂਟ ਕੈਟੇਗਰੀਜ਼ ਨੇ, ਉਹਨਾਂ ਦੇ ਵਿੱਚ ਇਹ ਚੀਜ਼ ਹੋ ਸਕਦੀ ਹੈ ਕਿ ਇਹਨਾਂ ਪਿੰਡਾਂ ਦੇ ਜਾਂ ਇਸੇ ਏਰੀਏ ਜਾਂ ਇਸੇ ਤਹਿਸੀਲ ਦੇ ਕੋਈ ਹੋਰ ਪਿੰਡ ਹੋਣ ਵੀ ਜਿੱਥੇ ਇਹ ਰਿਸਪੈਕਟਿਵ ਕੈਟੇਗਰੀਜ਼ ਤੋਂ ਵੀ ਕੈਂਡੀਡੇਟ ਸਿਲੈਕਟ ਹੋਏ ਹੋਣ। ਸੋ ਇਹ ਚੀਜ਼ ਇੰਨੀਆਂ, ਮਤਲਬ ਤੁਸੀਂ ਇਸ਼ਾਰਾ ਇੱਕ ਵੱਡੇ ਸਕੈਮ ਵਾਰ ਕਰ ਰਹੇ ਹੋ, ਸਕੈਮ ਵਾਰ ਕਰ ਰਹੇ, ਸਕੈਮ ਹੈ, ਇਤਫਾਕ ਵੱਲ ਨਹੀਂ ਕਰਦੇ ਸਰ, ਇਹ ਇਤਫਾਕ ਨਹੀਂ ਹੈ, ਇੱਕ ਬਹੁਤ ਵੱਡੀ ਵੀ ਆਪਣਾ ਕਹੀਏ ਵੀ ਸਾਜ ਵੀ ਸਕੈਮ ਹੈ, ਠੀਕ ਹੈ, ਇਹਦੀ ਪਰ ਇਹ ਸਕੈਮ ਕਿਸ ਲੈਵਲ ਦਾ ਹੈ? ਤੁਹਾਨੂੰ ਲੱਗਦਾ ਕਿ PPSC ਲੈਵਲ ਦਾ ਸਕੈਮ ਹੋਇਆ ਜਾਂ ਵਿਦਿਆਰਥੀ ਨੇ ਆਪਣੇ ਤੌਰ ਤੇ ਕੁਝ ਕਿਸੇ ਢੰਗ ਦੇ ਨਾਲ ਸਕੈਮ ਕੀਤਾ, ਇਹ ਤੁਸੀਂ ਕੁਝ ਨਿਚੋੜ ਕੱਢਿਆ ਇਹਦਾ? ਸਰ ਇਹਦਾ ਨਿਚੋੜ ਸਾਡੇ ਵੱਲੋਂ ਸਰ ਇਹੀ ਹੈ ਵੀ ਸਰ ਇਹ ਨਕਲ ਜਿਸ ਤਰੀਕੇ ਨਾਲ ਵੀ ਹੋਈ ਹੈ ਸਰ, ਅਸੀਂ ਸਾਡੇ ਕੋਲ ਇਹੋ ਜਿਹੀ ਕੋਈ ਏਜੰਸੀ ਨਹੀਂ ਹੈਗੀ, ਸਾਡੇ ਕੋਲ ਸਿਰਫ ਕਰ ਕਰਕੇ ਸਰ ਸਾਡੀਆਂ ਕਿਤਾਬਾਂ ਨੇ ਤੇ ਇੱਕ ਸਰਕਾਰੀ ਰਿਜ਼ਲਟ ਨੇ, ਤੇ ਕੁਦਰਤੀ ਉਹ ਸਰ ਇੱਕ ਜੋ ਕਿ ਵੀ ਜਦੋਂ ਕਿਸੇ ਚੋਰੀ ਨੇ ਫੜੀ ਜਾਣਾ ਹੋਵੇ, ਮੇਨ ਸਰ ਚੋਰੀ ਰੁਕ ਜਾਂਦੀ ਜੇ ਇਹ ਪਿੰਡ ਸੇਮ ਨਾ ਹੁੰਦੇ, ਸ਼ਾਇਦ ਸਾਨੂੰ ਵੀ ਨਾ ਸਾਹਮਣੇ ਹੁੰਦਾ, ਇਹ ਪੈਟਰਨ ਸਾਨੂੰ ਫੜਿਆ ਗਿਆ ਸਰ, ਤੇ ਸਾਡੇ ਕੋਲ ਸਰ ਇਹੋ ਜਿਹਾ ਕੋਈ ਅਸੀਂ ਪੁਖਤਾ ਸਬੂਤ ਹੈ, ਅਸੀਂ ਬਿਨਾਂ ਗੱਲ ਤੋਂ ਕਿਸੇ 'ਚ ਬੋਡੀ 'ਤੇ ਇਲਜ਼ਾਮ ਲਾਈਏ, ਗਵਰਨਮੈਂਟ 'ਤੇ ਇਲਜ਼ਾਮ ਲਾਈਏ, ਫਿਰ ਸਰ ਸਾਡੇ ਸਟੂਡੈਂਟ ਹੋਣ ਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ ਨਾ ਸਰ। ਪਰ ਨਕਲ ਦੇ ਚਾਂਸਿਸ ਹੈ ਨੇ ਸਰ? ਨਕਲ
पीपीएससी ਦੇ ਐਗਜ਼ਾਮ ਹੋਵੇ ਤਾਂ ਨਕਲ ਕਿਵੇਂ ਹੋ ਸਕਦੀ ਸਰ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ ਸਰ ਉਸ ਚੀਜ਼ ਨੂੰ ਇੱਕ ਏਜੰਸੀ ਇਨਵੈਸਟੀਗੇਟ ਕਰੇ ਸ਼ਾਇਦ ਕੋਈ ਹੋ ਸਕਦਾ ਸਰ ਉਹਦੇ ਵਿੱਚ ਕਿ ਇਸ ਚੀਜ਼ ਦੀ ਕੋਈ ਪੁਖਤਾ ਗਾਰੰਟੀ ਨਹੀਂ ਹੈਗੀ ਕਿ ਜਿਵੇਂ ਜੈਮਰ ਦਾ ਡਿਫਰੈਂਸ ਆ ਜਾਂਦਾ ਜੈਮਰ ਲੱਗੇ ਸੀ ਉੱਥੇ ਨਹੀਂ ਸਰ ਉੱਚ ਜੈਮਰ ਨਹੀਂ ਹੁੰਦੇ ਜਿਵੇਂ ਐਸਐਸ ਬੋਰਡ ਦੇ ਪੇਪਰ ਆਉਂਦੇ ਨੇ ਸਰ ਉਹ ਜਿਵੇਂ 2.5 ਲੱਖ ਬੰਦੇ ਨੇ ਪੇਪਰ ਦਿੱਤਾ ਪਟਵਾਰੀ ਦਾ ਸਰ ਉਹ ਜੈਮਰਸ ਦੇ ਅੰਡਰ ਦਿੱਤਾ ਠੀਕ ਹੈ ਐਕਸਾਈਜ਼ ਇਨਸਪੈਕਟਰ ਵੀ ਜੈਮਰਸ ਦੇ ਅੰਡਰ ਹੋਇਆ ਤੇ ਸਰ ਉਹ ਸ਼ਾਇਦ ਹੋ ਸਕਦਾ ਕਿ ਉਹ ਇੱਕ ਨਕਲ ਦਾ ਜ਼ਰੀਆ ਹੋਵੇ ਠੀਕ ਹੈ ਪਰ ਪੀਪੀਐਸਸੀ ਚ ਜੈਮਰ ਨਹੀਂ ਲੱਗੇ ਹੋਏ ਸੀ ਨਹੀਂ ਸਰ ਇਸ ਐਗਜ਼ਾਮ ਵਿੱਚ ਸਰ ਸਿਰਫ ਜੈਮਰਸ ਦਾ ਰੋਲ ਆ ਨਹੀਂ ਹੋ ਸਕਦਾ ਨਕਲ ਦੇ ਬਹੁਤ ਤਰੀਕੇ ਹੁੰਦੇ ਆ ਪਰ ਬਲੂਟੂਥ ਤਾਂ ਸਭ ਤੋਂ ਬੇਸਿਕ ਟੈਕਨੋਲੋਜੀ ਹੈ ਨਾ ਹਾਂ ਅੱਜਕੱਲ ਨੂੰ ਰੋਕਣ ਲਈ ਤਾਂ ਸਭ ਤੋਂ ਵਧੀਆ ਤੁਹਾਡੇ ਕੋਲ ਹਥਿਆਰ ਜੈਮਰ ਹੈ ਹੀ ਸੀਗਾ ਹੋ ਸਕਦਾ ਮਿਨੀਮਮ ਹਾਂਜੀ ਹੋ ਸਕਦਾ ਪੇਪਰ ਦੇ ਵਿੱਚ ਨਕਲ ਦੇ ਹੋਰ ਤਰੀਕੇ ਹੋਣ ਕੋਈ ਓਐਮਆਰ ਬਾਅਦ ਦੇ ਵਿੱਚ ਬਦਲੀ ਗਈ ਹੋਵੇ ਕੋਈ ਪਹਿਲਾਂ ਪੇਪਰ ਲੀਕ ਹੋਵੇ ਸਾਨੂੰ ਨਹੀਂ ਪਤਾ 2015 ਦੇ ਪੇਪਰ ਦੇ ਵਿੱਚ ਸਰ ਉਹਨਾਂ ਦੇ ਬੱਚਿਆਂ ਨੂੰ ਇੱਕ ਦਿਨ ਪਹਿਲਾਂ ਬਿਠਾ ਕੇ ਪੇਪਰ ਸੋਲਵ ਕਰਵਾਇਆ ਗਿਆ ਸੀ ਹੋ ਸਕਦਾ ਇੱਥੇ ਵੀ ਉਹ ਮਸਲਾ ਹੋਵੇ ਸਾਡਾ ਮਸਲਾ ਇਹ ਹੈ ਕਿ ਇਸ ਪੇਪਰ ਤੇ ਜਾਂਚ ਹੋਣੀ ਚਾਹੀਦੀ ਆ ਉਹ ਕਿੱਦਾਂ ਵੀ ਹੋਈ ਆ ਚੀਟਿੰਗ ਉਹ ਸਾਹਮਣੇ ਆਉਣੀ ਚਾਹੀਦੀ ਆ ਤੇ ਜਿਹੜੇ ਕੈਂਡੀਡੇਟਸ ਇਦਾਂ ਦੇ ਆ ਰਹੇ ਨੇ ਤੇ ਜੋ ਵੀ ਇਹਦੇ ਚ ਅਥਾਰਟੀਜ਼ ਇਨਵੋਲਵ ਨੇ ਜੋ ਵੀ ਮਾਫੀਆ ਜਾਂ ਕੁਝ ਵੀ ਇਨਵੋਲਵ ਹੈ ਉਹਨਾਂ ਨੂੰ ਇਦਾਂ ਦੀ ਸਜ਼ਾ ਮਿਲੇ ਕਿ ਉਹ ਅੱਗੇ ਤੋਂ ਇਹ ਕੰਮ ਨਾ ਕਰਨ ਜੇ ਕੋਈ ਅੱਜ ਬੱਚਾ ਪੈਸੇ ਦੇ ਕੇ ਲੱਗ ਰਿਹਾ ਤਾਂ ਉਹਦੇ ਨਾਲ ਸਿਰਫ ਉਹ ਨਹੀਂ ਲੱਗ ਰਿਹਾ ਉਹਦੇ ਨਾਲ ਉਹ 10-12 ਬੰਦਿਆਂ ਨੂੰ ਹੋਰ ਕਹਿ ਰਿਹਾ ਕਿ ਆ ਜਾਓ ਤੁਸੀਂ ਵੀ ਪੈਸੇ ਦੇ ਕੇ ਲੱਗ ਜਾਓ ਇੱਥੇ ਮੈਰਿਟ ਮੁਰਿਟ ਵਾਲੇ ਦਾ ਕੁਝ ਨਹੀਂ ਪਾਣਾ ਇਹ ਸਭ ਤੋਂ ਵੱਡਾ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਆਪਾਂ ਇੰਨੀ ਵੱਡੀ ਏਜੰਸੀ ਜਦੋਂ ਕੋਈ ਐਗਜ਼ਾਮ ਲੈਂਦੀ ਹੈ ਤੇ ਜੇ ਉਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਏ ਤੇ ਬੇਭਰੋਸਗੀ ਹੈ ਜਿਹੜੀ ਉਹ ਬੜੇ ਵੱਡੇ ਪੱਧਰ ਤੇ ਹੋ ਜਾਂਦੀ ਹੈ ਉਹ ਬੱਚਿਆਂ ਦੇ ਵਿੱਚ ਜਿਹੜੇ ਬੱਚੇ ਸਖਤ ਮਿਹਨਤ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਲੱਗਦਾ ਯਾਰ ਜਿੰਨੀ ਮਰਜ਼ੀ ਮਿਹਨਤ ਕਰ ਲਓ ਪਾਸ ਤਾਂ ਉਹਨਾਂ ਨਹੀਂ ਹੋਣਾ ਟਾਪ ਤਾਂ ਉਹਨਾਂ ਨਹੀਂ ਕਰਨਾ ਜਿਹੜੇ ਸਫਾਰਸ਼ੀ ਨੇ ਜਾਂ ਫਿਰ ਜੋ ਇਸ ਤਰ੍ਹਾਂ ਦਾ ਸਕੈਮ ਕੋ ਕਰ ਰਹੇ ਨੇ ਇੱਕ ਮੋਟੀ ਜੀ ਗੱਲ ਮੈਂ ਤੁਹਾਡੇ ਤੋਂ ਸਮਝਣਾ ਚਾਹਨਾ ਵੀ ਹੁਣ ਤੁਸੀਂ ਜਿਹੜੀ ਜਾਂਚ ਦੀ ਮੰਗ ਤਾਂ ਕਰ ਰਹੇ ਹੋ ਪਰ ਕੀ ਤੁਸੀਂ ਪ੍ਰਕਿਰਿਆ ਰੋਕਣ ਦੀ ਵੀ ਗੱਲ ਕਰ ਰਹੇ ਹੋ ਕਿ ਪਹਿਲਾਂ ਪ੍ਰਕਿਰਿਆ ਰੋਕ ਦਿੱਤੀ ਜਾਵੇ ਸਟੇ ਲਗਾ ਦਿੱਤਾ ਜਾਵੇ ਕਿ ਉਹਨਾਂ ਦੀ ਭਰਤੀ ਨਾ ਹੋਵੇ ਉਸ ਤੋਂ ਬਾਅਦ ਜਾਂਚ ਬਿਠਾਈ ਜਾਵੇ ਨਹੀਂ ਸਰ ਹਾਂ ਸਰ ਸਭ ਤੋਂ ਪਹਿਲਾਂ ਪ੍ਰੋਸੈਸ ਤਾਂ ਇਹੀ ਹੈ ਕਿ ਜਾਂਚ ਜਿੱਥੋਂ ਤੱਕ ਇਹਨਾਂ ਦੀ ਭਰਤੀ ਦੀ ਪ੍ਰਕਿਰਿਆ ਪਹੁੰਚੀ ਹੈ ਉੱਥੇ ਰੁਕ ਜਾਵੇ ਇਹ ਨਾ ਹੋਵੇ ਕਿ ਕੱਲ ਨੂੰ ਉਹ ਜਾ ਕੇ ਆਪਦੇ ਡਿਪਾਰਟਮੈਂਟ ਜੁਆਇਨ ਕਰ ਲੈਣ ਤੇ ਬਾਅਦ ਦੇ ਵਿੱਚ ਕੋਈ ਜਾਂਚ ਸਾਹਮਣੇ ਆਵੇ ਇਹ ਫਿਰ ਸਰਕਾਰ ਲਈ ਬਹੁਤ ਹੀ ਵੱਡੀ ਇੱਕ ਸ਼ਰਮ ਦੀ ਗੱਲ ਹੋਣੀ ਇਸ ਲਈ ਸਾਡਾ ਸਭ ਤੋਂ ਪਹਿਲਾਂ ਕੰਸਰਨ ਇਹ ਹੈ ਕਿ ਇਹ ਭਰਤੀ ਪ੍ਰਕਿਰਿਆ ਇੱਥੇ ਰੁਕ ਜਾਵੇ ਦੂਜੀ ਗੱਲ ਜਦੋਂ ਤੱਕ ਇਹਦੇ ਜਾਂਚ ਪੂਰੀ ਨਹੀਂ ਹੁੰਦੀ ਉਹਨੂੰ ਉੱਥੋਂ ਤੱਕ ਹੀ ਰੋਕਿਆ ਜਾਵੇ ਜਾਂਚ ਦੇ ਵਿੱਚ ਸਭ ਕੁਝ ਸਾਹਮਣੇ ਆਈ ਜਾਣਾ ਸਾਨੂੰ ਪੂਰਾ ਯਕੀਨ ਹੈ ਕਿ ਇਹ ਬੰਦਿਆਂ ਦੇ ਵਿੱਚੋਂ ਕੁਛ ਨਾ ਕੁਛ ਆਪਾਂ ਨੂੰ ਹੇਰਾਫੇਰੀ ਦੀ ਗੱਲ ਸਾਹਮਣੇ ਆਉਣੀ ਜਦੋਂ ਫਿਰ ਐਡੇ ਵੱਡੇ ਪੇਪਰ ਲਈ ਤੁਸੀਂ ਗਰੁੱਪ ਬੀ ਦੇ ਪੇਪਰ ਲਈ ਜੇ ਇਦਾਂ ਦੇ ਬੰਦੇ ਭਰਤੀ ਕਰੋਗੇ ਤਾਂ ਉਹ ਅੱਜ ਹੀ ਨਹੀਂ ਉਹ ਤਾਂ 20-30 ਸਾਲਾਂ ਲਈ ਪੰਜਾਬ ਦੇ ਲੋਕਾਂ ਨੂੰ ਦੁਖੀ ਕਰਨਗੇ ਨਾ ਤੇ ਉਹ ਸਾਡਾ ਕੰਸਰਨ ਨਹੀਂ ਤੇ ਉਹ ਆਉਣ ਵਾਲੇ ਸਾਰੇ ਸਾਡੀਆਂ ਪੀੜ੍ਹੀਆਂ ਦਾ ਰੌਲਾ ਹੀ ਉਹ ਇੱਕ ਲੌਜੀਕ ਆਜ਼ਾਦ ਇਹ ਵੀ ਦਿੱਤਾ ਜਾਂਦਾ ਕਿ ਇਹ ਤਾਂ ਦੇਖੋ ਅਕਸਰ ਹੀ ਹੁੰਦਾ ਕਿ ਜਿਹੜੇ ਪਾਸ ਨਹੀਂ ਹੁੰਦੇ ਉਹ ਤਾਂ ਰੌਲਾ ਪਾਉਂਦੇ ਹੀ ਪਾਉਂਦੇ ਉਹ ਉਹਨਾਂ ਨੂੰ ਲੱਗਦਾ ਕਿ ਯਾਰ ਮੈਂ ਪਾਸ ਨਹੀਂ ਹੋਇਆ ਤੇ ਮੈਂ ਰੌਲਾ ਪਾਵਾਂਗਾ ਹੀ ਪਾਵਾਂਗਾ ਉਹ ਇਦਾਂ ਦੀਆਂ ਵੀ ਗੱਲਾਂ ਸਰਕਾਰ ਪੱਖੋਂ ਆ ਰਹੀਆਂ ਨੇ ਕਿ ਜਿਹੜਾ ਪ੍ਰਖਿਆਰਥੀ ਨਹੀਂ ਪਾਸ ਹੁੰਦਾ ਜੀ ਇਤਿਹਾਸ ਰਿਹਾ ਉਹ ਸ਼ਰਿਆਮ ਘਪਲਿਆਂ ਦੇ ਇਲਜ਼ਾਮ ਲਾਣਗੇ ਉਹ ਸਫਾਰਸ਼ਾਂ ਦੇ ਇਲਜ਼ਾਮ ਲਾਣਗੇ ਇਦਾਂ ਦਾ ਹੀ ਇਹ ਇਲਜ਼ਾਮ ਹੈਗਾ ਬਿਲਕੁਲ ਵੇਗ ਇਲਜ਼ਾਮ ਕਹਿੰਦੇ ਨੇ ਕਿ ਤੁਸੀਂ ਲਾ ਰਹੇ ਹੋ ਸਰ ਵੇਗ ਇਲਜ਼ਾਮ ਤਾਂ ਹੁੰਦਾ ਸਰ ਜੇ ਅਸੀਂ ਕੋਈ ਸਾਡੇ ਵਿੱਚ ਉਹ ਇਹੋ ਜਿਹਾ ਕੈਂਡੀਡੇਟ ਹੁੰਦਾ ਜਿਹੜਾ ਸਾਨੂੰ ਅਸੀਂ ਇਹ ਤਾਂ ਡਿਮਾਂਡ ਨਹੀਂ ਕੀਤੀ ਨਾ ਵੀ ਇਹਨਾਂ ਨੂੰ ਪਾਸੇ ਕਰਕੇ ਕੁਝ ਕੈਂਡੀਡੇਟ ਦੇ ਨੀਚੇ ਵਧੀਆ ਰੈਂਕ ਤੇ ਬੈਠੇ ਨੇ ਵੇਟਿੰਗ 'ਚ ਉਹਨਾਂ ਨੂੰ ਰੱਖ ਲਓ ਅਸੀਂ ਇਹੀ ਤਾਂ ਕੋਈ ਡਿਮਾਂਡ ਨਹੀਂ ਕਰ ਰਹੇ ਅਸੀਂ ਤਾਂ ਕਹਿੰਦੇ ਵੀ ਸਰ ਇੱਕ ਨਿਰਪੱਖ ਜਾਂਚ ਹੋ ਜਾਵੇ ਹੋ ਸਕਦਾ ਅਸੀਂ ਗਲਤ ਹੋ ਸਕਦੇ ਹਾਂ ਸਰ ਬਿਲਕੁਲ ਸਾਡਾ ਪੈਟਰਨ ਵੀ ਤਾਂ ਗਲਤ ਹੋ ਸਕਦਾ ਠੀਕ ਹੈ ਪਰ ਤਸੱਲੀ ਜ਼ਰੂਰ ਹੋਣੀ ਤਸੱਲੀ ਹੋਣੀ ਚਾਹੀਦੀ ਸਰ ਇੰਨਾ ਇਤਫਾਕ ਹੋਣਾ ਵਾਰੀ ਵਾਰੀ ਇਤਫਾਕ ਹੋਣਾ ਹਰ ਗੱਲ 'ਤੇ ਇਤਫਾਕ ਸਰ ਉਹ ਫਿਰ ਫੈਕਟ ਹੁੰਦੇ ਨੇ ਸਰ ਇਤਫਾਕ ਨੂੰ ਜਦੋਂ ਆਪਾਂ ਇਤਫਾਕ ਨਾਲ ਗੁਣਾ ਕਰੀ ਜਾਵਾਂਗੇ ਨਾ ਫਿਰ ਸਰ ਉਹ ਫਿਰ ਫੈਕਟ ਹੀ ਬਣ ਗਏ ਇੱਕ ਐਂਡ ਤੇ ਜਾ ਕੇ ਸਰ ਠੀਕ ਹੈ ਜੀ ਤੇ ਸਾਡਾ ਸਰ ਜਿਹੜਾ ਸਾਡੇ ਨਾਲ 950 ਬੱਚਾ ਜੁੜਿਆ ਹੈ ਜਿਹੜਾ ਇਮੀਡੀਏਟ ਸਾਡੇ ਨਾਲ ਸਾਡੀ ਇੱਕ ਸਾਡੀ ਟੀਮ ਨਾਲ ਟੀਮ ਵਰਕ ਕਰ ਰਿਹਾ ਤੇ ਬਾਕੀ ਸਰ ਪੀੜਤ ਬੱਚੇ ਹੋਰ ਵੀ ਨੇ ਕਿਉਂਕਿ ਸਾਡਾ ਕੇਡਰ ਇੰਨਾ ਡਿਵੈਲਪ ਤਾਂ ਨਹੀਂ ਹੋਇਆ ਸੀ ਪਹਿਲਾਂ ਪੰਜਾਬ ਪੁਲਿਸ ਦੇ ਐਗਜ਼ਾਮ ਸੀਗੇ ਅਸੀਂ ਇਸ ਮੂਵਮੈਂਟ ਦੀ ਬਿਲਡਅਪ ਕਰ ਰਹੇ ਸੀ ਉਸ ਟਾਈਮ 'ਤੇ ਵੀ ਸਾਡੇ ਜਿਹੜੇ ਭੈਣ ਭਰਾ ਐਗਜ਼ਾਮ 'ਚ ਬਿਜ਼ੀ ਨੇ ਉਹ ਦੇ ਲੈਣਗੇ ਠੀਕ ਹੈ ਪਰ ਉਹਨਾਂ ਵਿੱਚੋਂ ਸਾਰੇ ਤਾਂ ਨਹੀਂ ਚਾਹੁੰਦੇ ਵੀ ਅਸੀਂ ਨੈਬ ਬਣਨਾ ਚਾਹੁੰਦੇ ਹਾਂ ਬੰਨੇ ਤਾਂ ਸਿਰਫ 78 ਹੀ ਨੇ ਨਾ ਜੇ ਮੰਨ ਲਓ ਇਹ ਪੈਟਰਨ ਨਾ ਹੁੰਦਾ ਤਾਂ 78 ਬੰਦੇ ਨੈਬ ਲੱਗ ਕੇ ਘਰੇ ਚਲੇ ਜਾਂਦੇ ਕੋਈ ਚੱਕਰ ਨਹੀਂ ਸੀ ਪਰ ਸਰ ਇਹ ਨਕਲ ਦਾ ਪੈਟਰਨ ਲੱਭ ਗਿਆ ਇਹ ਇੱਕ ਫਰੌਡ ਦਾ ਜਾਂ ਸਕੈਮ ਦਾ ਇੱਕ ਪੈਟਰਨ ਹਾਲੇ ਤੱਕ ਤੁਹਾਡੀ ਜਿਹੜੀ ਆਪਣੀ ਜਾਂਚ ਹੈਗੀ ਉਹ ਸਿਰਫ ਇਹਨਾਂ 8-10 ਟੌਪ ਦੇ ਵਿਦਿਆਰਥੀਆਂ ਤੱਕ ਹੀ ਸੀਮਤ ਹੈ ਬਾਕੀ ਤੁਹਾਨੂੰ ਲੱਗਦਾ ਕਿ ਠੀਕ ਹੋਈ ਨਹੀਂ ਸਰ ਇਹੀ ਤਾਂ ਸਰ ਜਾਂਚ ਇਸੇ ਚੀਜ਼ ਤਾਂ ਜਾਂਚ ਮੰਗ ਰਹੇ ਹਾਂ ਕਿਉਂਕਿ ਇਹ ਤਾਂ ਸਰ ਜਿਹੜਾ ਪਬਲਿਕ ਡੋਮੇਨ ਦੇ ਵਿੱਚ ਡਾਟਾ ਪਿਆ ਵਾ ਰਿਜ਼ਲਟ ਪਏ ਨੇ ਜਾਂ ਕੋਈ ਸਾਡੇ ਕੋਲ ਵੀ ਜਿਵੇਂ ਸਾਡੇ ਰਿਸੋਰਸਿਸ ਸੀਗੇ ਉਹਨਾਂ ਤੋਂ ਇਹ ਵੇਖ ਕੇ 19 ਵਿੱਚੋਂ 11 ਬੰਦੇ ਦੇਖੇ ਆ ਸਰ ਸਿਰਫ ਜਨਰਲ ਕੈਟੇਗਰੀ ਦੇ ਠੀਕ ਹੈ ਇਸ ਤੋਂ ਬਾਅਦ ਸਰ ਰਿਸਪੈਕਟਿਵ ਕੈਟੇਗਰੀ ਜਿਵੇਂ ਸ਼੍ਰੇਣੀ ਵੰਡ ਗਿਆ ਆਪਾਂ ਜਿਹਨੂੰ ਕਹਿੰਦੇ ਹਾਂ ਡਿਫਰੈਂਟ ਡਿਫਰੈਂਟ ਕੈਟੇਗਰੀ
ਅਸੀਂ ਉਸ ਚੀਜ਼ ਨੂੰ ਇਨਵੈਸਟੀਗੇਟ ਨਹੀਂ ਕਰ ਸਕਦੇ। ਅਸੀਂ ਸਟੂਡੈਂਟਸ ਹਾਂ, ਸਾਡੇ ਰਿਸੋਰਸਿਸ ਵੀ ਲਿਮਿਟਡ ਨੇ, ਸਾਨੂੰ ਕਿਸੇ ਏਜੰਸੀ ਜਾਂ ਇੰਸਟੀਟਿਊਸ਼ਨ ਦੀ ਹੈਲਪ ਥੋੜ੍ਹਾ ਮਿਲ ਰਹੀ ਸੀ, ਠੀਕ ਹੈ ਨਾ ਸਰ। ਉਹ ਤਾਂ ਅਸੀਂ ਇਸੇ ਕਰਕੇ ਤਾਂ ਕਹਿੰਦੇ ਹਾਂ ਵੀ ਹੋ ਸਕਦਾ ਪੈਟਰਨ ਸਾਡਾ ਜਿੰਨਾ ਸੋਚ ਰਹੇ ਸ਼ਾਇਦ ਇਸ ਤੋਂ ਵੀ ਵੱਡਾ ਪੈਟਰਨ। ਹਾਂਜੀ, ਅਸੀਂ ਇਹ ਵੀ ਨਹੀਂ ਕਹਿ ਰਹੇ ਸਰ ਕਿ 78 ਬੱਚੇ ਗਲਤ ਨੇ, ਇਹਦੇ 'ਚ ਬਹੁਤ ਬੱਚੇ ਪੜ੍ਹ ਕੇ ਵੀ ਆਏ ਨੇ ਅਤੇ ਉਹਨਾਂ ਦਾ ਵੀ ਨੁਕਸਾਨ ਹੋਊਗਾ ਜੇ ਕੁਛ ਇੱਦਾਂ ਦਾ ਹੁੰਦਾ, ਪਰ ਕਿਤੇ ਨਾ ਕਿਤੇ ਉਹਨਾਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ ਜਿਹੜੇ ਡਿਜ਼ਰਵ ਕਰਦੇ ਸੀ ਉਹਦੇ 'ਚ। ਕਿਉਂਕਿ ਹਾਈ ਕੋਰਟ ਦੇ ਵਿੱਚ ਜਾ ਕੇ ਸਾਰਿਆਂ ਨੂੰ ਲੱਗਦਾ ਵੀ ਐਟ ਲਾਸਟ ਸਾਨੂੰ ਹਾਈ ਕੋਰਟ ਜਾਂ ਫਿਰ ਕੋਰਟ ਨੇ ਹੀ ਨਿਆਂ ਦੇਣਾ ਜੇ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਤੁਸੀਂ ਸਰਕਾਰੀ ਪੱਧਰ ਤੇ ਕੋਸ਼ਿਸ਼ ਕੀਤੀ ਹੈ, ਕਿਸੇ ਵਿਭਾਗ ਦੇ ਨਾਲ ਕੋਸ਼ਿਸ਼ ਕੀਤੀ ਹੈ, ਮੰਤਰੀ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਕਿਸੇ ਨੇ ਤੁਹਾਨੂੰ ਭਰੋਸਾ ਦਵਾਇਆ ਹੋਵੇ ਕਿ ਤੁਹਾਨੂੰ ਕੋਰਟ ਜਾਣ ਦੀ ਲੋੜ ਨਹੀਂ, ਆਪਾਂ ਇਨਕੁਆਇਰੀ ਕਰ ਲਾਂਗੇ? ਨਹੀਂ ਸਰ, ਸਾਨੂੰ ਫਾਰਮਲੀ ਕਿਸੇ ਨੇ ਇੱਦਾਂ ਕੋਈ ਬਿਆਨ ਨਹੀਂ ਦਿੱਤਾ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਰੁਕ ਜਾਓ, ਅਸੀਂ ਇਸ ਗੱਲ 'ਤੇ ਜਾਂਚ ਕਰ ਰਹੇ ਹਾਂ। ਅਸੀਂ ਸਰ CMO ਵੈਬਸਾਈਟ 'ਤੇ, ਆਪਣੇ ਚੀਫ ਸੈਕਟਰੀ ਦੀ ਵੈਬਸਾਈਟ 'ਤੇ ਬਹੁਤ ਸਾਰੇ ਮੇਲਸ ਈਮੇਲਸ ਪਾਈਆਂ ਨੇ ਅਤੇ ਚਿੱਠੀਆਂ ਵੀ ਅਸੀਂ ਲਿਖ ਰਹੇ ਹਾਂ ਲਗਾਤਾਰ, ਪਰ ਕਿਸੇ ਦਾ ਕੋਈ ਇੱਦਾਂ ਭਰੋਸੇਯੋਗ ਰਿਸਪੋਂਡ ਨਹੀਂ ਆਇਆ ਜੀ ਤੋਂ ਅਸੀਂ ਸੋਚ ਸਕੀਏ ਕਿ ਹਾਂ ਉਸ ਗੱਲ 'ਤੇ ਸੀਰੀਅਸ ਨੇ। ਸਰ ਇਸ ਚੀਜ਼ 'ਚ ਜੇ ਵੇਟ ਕਰ ਲਈ ਗਈ ਨਾ ਸਰ, ਵੇਟ ਤਾਂ ਫਿਰ ਤਾਂ ਸਰ ਸਭ ਕੁਝ ਖਤਮ ਹੋ ਜਾਏਗਾ, ਠੀਕ ਹੈ ਨਾ। ਅਤੇ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਸਿਰਫ ਇਸ ਭਰਤੀ ਬਾਰੇ ਚਿੰਤਤ ਹਾਂ ਜੀ, ਠੀਕ ਹੈ ਨਾ। ਜੇ ਇਹ ਪੈਟਰਨ ਇਸ ਵਾਰੀ ਫੜਿਆ ਗਿਆ, ਇਹ ਯਕੀਨਨ ਤੌਰ 'ਤੇ ਹੋਏਗਾ ਕਿ ਜਿਹੜੇ ਪ੍ਰੀਖਿਆਰਥੀਆਂ ਨੂੰ ਤੁਸੀਂ ਕੱਢਿਆ ਅਤੇ ਉਹ ਆਪਸ ਦੇ ਵਿੱਚ ਤਾਲਮੇਲ ਵੀ ਉਹਨਾਂ ਦਾ ਜ਼ਰੂਰ ਹੋਏਗਾ, ਜੇ ਇੱਕੋ ਤਹਿਸੀਲ ਦੇ ਨੇ ਔਰ ਇੱਕੋ ਤਰ੍ਹਾਂ ਦੇ ਐਗਜ਼ਾਮ ਦੇ ਰਹੇ ਨੇ, ਇੱਕੋ ਤਰ੍ਹਾਂ ਦੇ ਰਿਜ਼ਲਟ ਆ ਰਹੇ ਨੇ, ਇਹਦਾ ਮਤਲਬ ਕਿ ਆਪਸ ਦੇ ਵਿੱਚ ਕੁਛ ਹੈ ਇਹਨਾਂ ਦੀ ਆਪਸ ਦੇ ਵਿੱਚ। ਸਰ ਕੁਛ ਬੰਦੇ ਦਾ ਰਿਸ਼ਤੇਦਾਰ ਵੀ ਨੇ, ਮੈਂ ਕੁਛ ਨਾਮ ਨਹੀਂ ਲਊਂਗਾ ਇੱਥੇ, ਐਵੇਂ ਕਿਸੇ ਦਾ ਨਾਮ ਨਹੀਂ ਖਰਾਬ ਕਰਨਾ ਚਾਹੀਦਾ, ਪਰ ਕਿਤੇ ਨਾ ਕਿਤੇ ਉਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ। ਇੱਕ ਪਿੰਡ ਦੇ 3 ਬੰਦੇ ਸਿਲੈਕਟ ਹੋਏ ਨੇ ਤਾਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਤਾਂ ਰਿਸ਼ਤੇਦਾਰ ਹੋਣਗੇ। ਗਰੋਹ ਦੀ ਗੱਲ ਰਹੀ ਸਰ, ਮੈਂ ਨਹੀਂ ਕਹਿ ਰਿਹਾ ਇਹ ਪੇਪਰ ਦੇ ਵਿੱਚ ਗਰੋਹ ਹੀ ਇਨਵੋਲਵ ਹੈ ਜਾਂ ਗਰੋਹ ਨਹੀਂ ਇਨਵੋਲਵ, ਮੈਂ ਕੋਈ ਦਾਅਵਾ ਵੀ ਨਹੀਂ ਕਰ ਰਿਹਾ ਅਤੇ ਮੈਂ ਨਕਾਰ ਵੀ ਨਹੀਂ ਰਿਹਾ, ਪਰ ਪੁਰਾਣੇ ਪੇਪਰਾਂ ਦੀ ਜੇ ਆਪਾਂ ਗੱਲ ਕਰੀਏ, ਜੰਮੂ ਕਸ਼ਮੀਰ ਦੇ SI ਦੀ ਗੱਲ ਕਰੀਏ, ਪੰਜਾਬ ਲੋਕਲ ਬਾਡੀ ਦੀ ਗੱਲ ਕਰੀਏ, ਉਹਦੇ 'ਚ ਕਿਤੇ ਨਾ ਕਿਤੇ ਇੱਕ ਗਰੋਹ ਇਨਵੋਲਵ ਸੀਗਾ ਜਿਹਨੇ ਇਹ ਸਾਰਾ ਕੁਛ ਕਰਵਾਇਆ ਸੀਗਾ, ਅਤੇ ਉਹ ਗਰੋਹ ਜੋ ਫੇਮਸ ਹੈ, ਇਨਫੇਮਸ ਹੈ, ਉਹ ਇੱਥੋਂ ਹੀ ਅਪਰੇਟ ਕਰਦਾ, ਇਹੀ ਏਰੀਆ ਦੇ ਵਿੱਚ ਅਪਰੇਟ ਕਰਦਾ, ਹਰਿਆਣਾ ਬਾਰਡਰ ਦੇ ਵਿੱਚ, ਨਾਰਥ ਏਰੀਆ ਦੇ ਵਿੱਚ, ਹਾਂਜੀ, ਹਰਿਆਣਾ ਬਾਰਡਰ ਦੇ ਵਿੱਚ ਅਪਰੇਟ ਕਰਦਾ। ਤਾਂ ਹੀ ਸਾਨੂੰ ਸ਼ੱਕ ਹੈ ਕਿ ਇਹਦੇ 'ਚ ਜੋ ਵੀ ਇਨਵੋਲਵ ਹੈ, ਸਾਡਾ ਸਭ ਤੋਂ ਵੱਡਾ ਕੰਸਰਨ ਹੈ ਉਹ ਫੜਿਆ ਜਾਵੇ। ਠੀਕ ਹੈ, ਅਸਾਦ, ਇਹ ਸ਼ੁਰੂ ਕਿੱਥੇ ਹੋਇਆ, ਥੋੜ੍ਹਾ ਜਿਹਾ ਵੀ ਸਮਝਣਾ ਚਾਹੁੰਦਾ, ਤੁਹਾਨੂੰ ਸ਼ੰਕਾ ਕਿਉਂ ਪੈਦਾ ਹੋਈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਐਗਜ਼ਾਮ ਹੁੰਦੇ ਨੇ, ਉਹਨਾਂ ਦੇ ਨਤੀਜੇ ਆਉਂਦੇ ਨੇ, ਬੱਚੇ ਦੇਖਦੇ ਨੇ ਅਸੀਂ ਮੈਰਿਟ 'ਚ ਨਹੀਂ ਆਏ ਤਾਂ ਘਰ ਬਹਿ ਜਾਂਦੇ ਨੇ, ਇਹ ਤੁਹਾਡੀ ਸ਼ੱਕ ਦੀ ਸੂਈ ਕਿਵੇਂ ਘੁੰਮੀ? ਸਰ ਸ਼ੱਕ ਦੀ ਸੂਈ ਦੱਸੇ ਤੁਹਾਨੂੰ ਸਰ ਵੀ ਜਦੋਂ ਇਹਨਾਂ ਦੇ ਰਿਜ਼ਲਟ ਕੱਢੇ ਗਏ, ਠੀਕ ਹੈ ਜੀ, ਜਦੋਂ ਸਰ ਰਿਜ਼ਲਟ ਆਇਆ ਪਹਿਲਾਂ ਸਰ ਰੋਲ ਨੰਬਰ ਆਏ, ਫਿਰ ਇਹਨਾਂ ਦੇ ਮਾਰਕਸ ਆਏ, ਤੁਹਾਨੂੰ ਥੋੜ੍ਹੀ ਡਿਟੇਲ 'ਚ ਦੱਸ ਦਿੰਦਾ ਜੀ, ਮਾਰਕਸ ਆਉਂਦੇ ਆ, ਠੀਕ ਹੈ ਜੀ, ਮਾਰਕਸ ਆਉਂਦੇ ਆ ਅਤੇ ਜਿਹੜੇ ਕੈਂਡੀਡੇਟ ਸਿਲੈਕਟ ਹੋ ਜਾਂਦੇ ਆ ਫਿਰ ਉਹ ਉੱਥੇ ਉਹ ਮਾਰਕਸ ਨੂੰ ਦੇਖਣਾ ਬੰਦ ਕਰ ਦਿੰਦੇ ਨੇ, ਜਿਹੜੇ ਨਹੀਂ ਆਉਂਦੇ ਉਹ ਦੇਖਦੇ ਨੇ ਵੀ ਸਾਡੀ ਕਮੀ ਕਿੱਥੇ ਆ, ਪਹਿਲਾਂ ਸਾਡੀ ਕਮੀ, ਆਪਾਂ ਪਹਿਲਾਂ ਆਪਦੀ ਕਮੀ ਦੇਖ ਲਈ, ਠੀਕ ਹੈ ਜੀ। ਮੇਰੀ ਕਮੀ ਇਹ ਹੋਊਗੀ ਕਿ ਮੈਂ ਆਪਦੇ ਪਰਸਪੈਕਟਿਵ ਇਸ ਬੰਦੇ ਨਾਲੋਂ ਇੰਨੇ ਨੰਬਰ ਪਿੱਛੇ ਸੀ, ਉਹ ਮੇਰੀ ਕਮੀ ਸੀ, ਫਿਰ ਮੈਂ ਉਸ ਤੋਂ ਬਾਅਦ ਦੇਖੂੰਗਾ ਕਿ ਮੈਂ ਮੈਥ 'ਚ ਪਿੱਛੇ ਹਾਂ, ਰੀਜਨਿੰਗ 'ਚ ਜਾਂ ਜਿੱਥੇ ਵੀ ਪਿੱਛੇ ਹਾਂ, ਠੀਕ ਹੈ ਜੀ, ਉਹ ਹੋ ਗਈ ਉੱਥੇ, ਉਹ ਹੋ ਗਈ ਆਪਦੀ ਜਾਂਚ। ਫਿਰ ਸਰ ਜਾਂਚ ਇਹ ਆਈ ਜਦੋਂ ਕੈਂਡੀਡੇਟਸ ਨੇ ਦੇਖਿਆ ਵੀ ਇਹ ਬੰਦੇ ਜਿਹੜੇ 10-11 ਨੇ, ਠੀਕ ਹੈ, ਉਹਨਾਂ ਵਿੱਚੋਂ ਜਿਵੇਂ 4-5 ਜਾਣ ਪਛਾਣ ਵਾਲੇ, ਕਿਸੇ ਇੱਕ ਬੰਦੇ ਸਾਡੇ ਨੌਨ ਬੰਦੇ ਦੇ 4-5 ਜਾਣ ਪਛਾਣ ਵਾਲੇ ਸੀਗੇ, ਜਿਹਨੂੰ ਇਹ ਪਤਾ ਸੀ ਵੀ ਇਹ ਪਿਛਲੇ ਐਗਜ਼ਾਮ ਦੇ ਵਿੱਚ ਫੇਲ ਹੋ ਚੁੱਕੇ ਨੇ। ਸਰ ਫੇਲ ਵਰਡ ਬਹੁਤ ਛੋਟਾ ਹੈ ਜੀ, ਬਹੁਤ ਬੁਰੀ ਤਰ੍ਹਾਂ ਵੀ, ਈਵਨ ਕਿ ਕੁਆਲੀਫਾਈ ਕਰਨਾ ਵੀ ਪਟਵਾਰੀ ਦੇ ਪੇਪਰ ਵਿੱਚ ਕੁਆਲੀਫਾਈ ਕਰਨਾ ਵੀ ਵੱਡੀ ਗੱਲ ਹੈ, ਠੀਕ ਹੈ ਜੀ, ਅਤੇ ਉਹਦੇ ਵਿੱਚ ਕੁਆਲੀਫਾਈ ਵੀ ਨਹੀਂ ਕਰ ਪਾਉਣਾ। ਤੁਹਾਡੇ ਸ਼ੱਕ ਨੂੰ ਇਹ ਗੱਲ ਪੁਖਤਾ ਕਰਦੀ ਹੈ ਕਿ ਜਿਹੜਾ ਬੰਦਾ ਕੁਆਲੀਫਾਈ ਨਹੀਂ ਕਰ ਪਾਇਆ ਅਤੇ ਉਹ ਨਾਇਬ ਤਹਿਸੀਲਦਾਰ ਦੇ ਵਿੱਚ ਟੌਪ 'ਤੇ ਆ ਗਿਆ? ਸਰ ਸਾਰੇ ਪਟਵਾਰੀ ਭਰਤੀ ਹੋ ਕੇ ਨਾਇਬ ਤਹਿਸੀਲਦਾਰ ਨਹੀਂ ਬਣਦੇ, ਹੈ ਨਾ, ਉਹਨਾਂ ਕੋਲ ਪਟਵਾਰੀ ਵਾਲਾ ਪੇਪਰ 'ਚ ਕੁਆਲੀਫਾਈ ਵੀ ਨਹੀਂ ਕੀਤਾ ਗਿਆ ਅਤੇ ਸਿੱਧੇ ਨਾਇਬ ਤਹਿਸੀਲਦਾਰ ਬਣ ਗਏ। 30 ਸਾਲ ਦੀ ਨੌਕਰੀ ਤੋਂ ਬਾਅਦ ਵੀ ਇੱਕ ਪਟਵਾਰੀ ਨਾਇਬ ਤਹਿਸੀਲਦਾਰ ਕਦੇ ਨਹੀਂ ਬਣ ਸਕਦਾ, ਨਹੀਂ ਬਣ ਸਕਦਾ, ਠੀਕ ਹੈ। 6 ਮਹੀਨਿਆਂ 'ਚੋਂ ਤਿਆਰੀ ਕਰਕੇ ਜਿਹੜਾ ਬੰਦਾ ਪਟਵਾਰੀ ਕੁਆਲੀਫਾਈ ਵੀ ਨਹੀਂ ਕਰ ਪਾਇਆ, ਉਹਦਾ ਚਲੋ ਪ੍ਰਮੋਸ਼ਨਲ ਗੱਲ ਸਰ, ਮੈਂ ਇੱਕ ਵੈਸੇ ਇੱਕ ਤੁਹਾਨੂੰ ਨਾਲ ਗੱਲ ਦੱਸ ਰਿਹਾ, 5 ਮਹੀਨਿਆਂ ਵਿੱਚ ਇਹੋ ਜਿਹੀ ਪ੍ਰੈਪਰੇਸ਼ਨ ਹੋ ਗਈ ਕਿ ਉਹ ਬੰਦਾ ਡਾਇਰੈਕਟ ਨਾਇਬ ਤਹਿਸੀਲਦਾਰ ਬਣ ਰਿਹਾ, ਠੀਕ ਹੈ। ਸਰ ਇਹ ਚੀਜ਼ ਇਹ ਕੋਈ ਆਪਾਂ ਕਹੀਏ ਵੀ ਸ਼ੱਕ ਜਾਂ ਕਹੀਏ, ਕੋਈ ਸਾਡੀ ਉਹ ਨਹੀਂ ਆ ਵੀ ਅਸੀਂ ਦੁਖੀ ਹਾਂ ਕਿ ਅਸੀਂ ਸਿਲੈਕਟ ਨਹੀਂ ਹੋਏ, ਠੀਕ ਹੈ। ਰਿਜ਼ਲਟ ਘੋਖਿਆ ਵੀ ਜਾਵੇ ਜੇ
ਬੰਦੇ ਖਿਸਕ ਵੀ ਜਾਣ ਰਿਜ਼ਲਟ ਤੋਂ ਤੇ ਸਾਡੇ ਵਿੱਚ ਕਈ ਇਹੋ ਜਿਹੇ ਹੋਣਗੇ ਜਿਹੜੇ ਇਸ ਮੂਵਮੈਂਟ ਨੂੰ ਚਲਾ ਰਹੇ ਉਹ ਫਿਰ ਵੀ ਨਹੀਂ ਸਿਲੈਕਟ ਹੋਣਗੇ ਪਰ ਸਰ ਚੱਕਰ ਇਹ ਹੈ ਨਾ ਇਹ ਸਿਰਫ ਇਸ ਚੀਜ਼ ਇੱਥੇ ਹੀ ਚੀਜ਼ ਖਤਮ ਨਹੀਂ ਹੁੰਦੀ ਘੱਟੋ ਘੱਟ ਡਿਜ਼ਰਵਿੰਗ ਜਿਹੜਾ ਕੈਂਡੀਡੇਟ ਹੈ ਉਹ ਸਿਲੈਕਸ਼ਨ ਉਹਦੀ ਹੋਣੀ ਚਾਹੀਦੀ ਸਰ ਇਹ ਵੀ ਇੱਥੇ ਖਤਮ ਨਹੀਂ ਹੁੰਦੀ ਆਉਣੇ ਪੇਪਰ ਵੀ ਆਉਣਗੇ ਫਿਰ ਸਰ ਆਪਾਂ ਇਸ ਚੀਜ਼ ਨੂੰ ਕਿਵੇਂ ਰੋਕ ਪਾਵਾਂਗੇ ਪੈਟਰਨ ਸਰ ਚੇਂਜ ਹੋਊਗਾ ਨੈਕਸਟ ਟਾਈਮ ਜੇ ਨਕਲ ਨਾ ਰੁਕੀ ਨਾ ਤੇ ਸਰ ਦੇਖੋ ਵੀ ਚੋਰੀ ਕਰਨ ਦੇ 100 ਤਰੀਕੇ ਹੁੰਦੇ ਬਿਲਕੁਲ ਠੀਕ ਹੈ ਇਸ ਵਾਰ ਚੋਰੀ ਇਸ ਤਰੀਕੇ ਨਾਲ ਕੀਤੀ ਗਈ ਅਗਲੀ ਵਾਰੀ ਚੋਰੀ ਹੋਰ ਤਰੀਕੇ ਨਾਲ ਕੀਤੀ ਪਰ ਸਾਡਾ ਜਿਹੜਾ ਮੇਨ ਕੰਮ ਹੈ ਸਾਡੀ ਸਰਕਾਰ ਦਾ ਇੰਸਟੀਟਿਊਸ਼ਨ ਦਾ ਉਹ ਵੀ ਚੋਰੀ ਕਰਨ ਦੇ ਜੇ 100 ਤਰੀਕੇ ਆ ਪਰ ਚੋਰੀ ਰੋਕਣ ਦੇ 101 ਜਿਹੜੇ ਤਰੀਕੇ ਆ ਉਹਨਾਂ ਨੂੰ ਉਹਨੂੰ ਵਰਤਣਾ ਚਾਹੀਦਾ ਠੀਕ ਹੈ ਚਲੋ ਮੇਰੇ ਕੋਲ ਸਮਾਂ ਘੱਟ ਹੈ ਗਰਗ ਸਾਹਿਬ ਆਖਰੀ ਸਟੇਟਮੈਂਟ ਹੁਣ ਤੁਸੀਂ ਚਾਹੁੰਦੇ ਕੀ ਹੋ ਡਿਮਾਂਡ ਕੀ ਕਰਦੇ ਹੋ ਸਰਕਾਰ ਤੋਂ ਕਿਉਂਕਿ ਇਹ ਪ੍ਰੋਗਰਾਮ ਸਭ ਤੋਂ ਵੱਧ ਵੇਖਿਆ ਜਾਂਦਾ ਪ੍ਰੋਗਰਾਮ ਹੈ ਤੁਸੀਂ ਡਿਮਾਂਡ ਸਰਕਾਰ ਤੋਂ ਕੀ ਕਰਦੇ ਹੋ ਸਰ ਸਭ ਤੋਂ ਸਾਡੀ ਪਹਿਲੀ ਡਿਮਾਂਡ ਤਾਂ ਇਹ ਹੈ ਕਿ ਇਸ ਜੋ ਪ੍ਰੋਸੈਸ ਚੱਲ ਰਿਹਾ ਨੈਬ ਤਹਿਸੀਲਦਾਰ ਦੀ ਭਰਤੀ ਵਾਲਾ ਇਹਨੂੰ ਇੱਥੇ ਰੋਕਿਆ ਜਾਵੇ ਦੂਜੀ ਗੱਲ ਇਸ ਤੇ ਉੱਚ ਪੱਧਰ ਦੀ ਜਾਂਚ ਹੋਵੇ ਤਾਂ ਕਿ ਇਹਦੇ 'ਚ ਜੋ ਵੀ ਕਲਪਰੇਟ ਨੇ ਜਿਹੜੇ 78,000 ਬੱਚੇ ਨਹੀਂ ਸਿਲੈਕਟ ਹੋਏ 77,000 ਲਗਾ ਲਓ ਉਹਨਾਂ ਨੂੰ ਨਿਆਂ ਮਿਲ ਸਕੇ ਕਿਉਂਕਿ ਉਹ ਕਿਤੇ ਨਾ ਕਿਤੇ ਪੂਰੀ ਪ੍ਰੋਸੈਸ ਵੱਲ ਦੇਖ ਰਹੇ ਆ ਕਿ ਕਿਤੇ ਨਾ ਕਿਤੇ ਤੱਕ ਅਪਲਾ ਹੋਇਆ ਹੈ ਉਹਨਾਂ ਦੇ ਮਾਪੇ ਵੀ ਨਾਲ ਅਟੈਚ ਤੇ ਤੁਹਾਨੂੰ ਇਹ ਵੀ ਲੱਗਦਾ ਕਿ ਜਦੋਂ ਜਾਂਚ ਹੋਏਗੀ ਤੇ ਅਫਸਰਸ਼ਾਹੀ ਤੇ ਵੀ ਇਹਦੀ ਗਾਜ ਗਿਰਨੀ ਚਾਹੀਦੀ ਹੈ ਕਿਉਂਕਿ ਇਹ ਜ਼ਿੰਮੇਵਾਰੀ ਤਾਂ ਅਫਸਰਸ਼ਾਹੀ ਦੀ ਪੀਪੀਐਸਸੀ ਦੇ ਅਫਸਰਸ਼ਾਹੀ ਦੀ ਵੀ ਸੀਗੀ ਕਿ ਤੁਸੀਂ ਨਿਰਪੱਖਤਾ ਦੇ ਨਾਲ ਇਹ ਐਗਜ਼ਾਮ ਕਰਾਓ ਜੇ ਕਿਤੇ ਕੋਈ ਗੜਬੜ ਹੋਈ ਹੈ ਤਾਂ ਅਕਾਊਂਟੇਬਿਲਿਟੀ ਤਾਂ ਫਿਕਸ ਕਰਨੀ ਪਏਗੀ ਸਰ ਅਕਾਊਂਟੇਬਿਲਿਟੀ ਤਾਂ ਜੋ ਏਜੰਸੀ ਕੰਡਕਟ ਕਰ ਰਹੀ ਹੈ ਉਹਦੀ ਕਿਤੇ ਨਾ ਕਿਤੇ ਤਾਂ ਬਣਦੀ ਹੈ ਜੇ ਤੁਸੀਂ ਅਸੀਂ ਇਹ ਨਹੀਂ ਕਹਿ ਰਹੇ ਕਿ ਚੋਰੀ ਜੇ ਕਿਤੇ ਚੋਰੀ ਹੁੰਦੀ ਆ ਅਸੀਂ ਇਹ ਨਹੀਂ ਕਹਿ ਰਹੇ ਇਲਜ਼ਾਮ ਆਪਾਂ ਪੁਲਿਸ ਤੇ ਲਾਉਣੇ ਆ ਪਰ ਕਿਤੇ ਨਾ ਕਿਤੇ ਪੁਲਿਸ ਦੀ ਇਹ ਜ਼ਿੰਮੇਵਾਰੀ ਹੈ ਨਾ ਉਹ ਚੋਰੀ ਨੂੰ ਰੋਕੇ ਜੇ ਸਮਾਜ ਦੇ ਵਿੱਚ ਨਿਆਂ ਹੋ ਰਿਹਾ ਸਰ ਇਹਦਾ ਮਤਲਬ ਇਹ ਥੋੜੀ ਵੀ ਇਕੱਲਾ ਨਿਆਂ ਹੋਣਾ ਚਾਹੀਦਾ ਦਿਖਦਾ ਵੀ ਚਾਹੀਦਾ ਕਿ ਨਿਆਂ ਹੋ ਰਿਹਾ ਪਰ ਇੱਥੇ ਸਾਹਮਣੇ ਸਾਹਮਣੇ ਦਿਖ ਰਿਹਾ ਕਿ ਉਹ ਨਿਆਂ ਨਹੀਂ ਹੋ ਰਿਹਾ ਤਾਂ ਸਾਡਾ ਸਭ ਤੋਂ ਵੱਡਾ ਕਿਸਾਨ ਹੈ ਕਿ ਇਹ ਪੇਪਰ ਦੇ ਵਿੱਚ ਇਹ ਕਪਲੇਬਾਜੀ ਨੂੰ ਰੋਕੀ ਜਾਵੇ ਮਤਲਬ ਤੁਸੀਂ ਮੋਟਾ ਮੋਟਾ ਇਹ ਕਹਿਣਾ ਚਾਹੁੰਦੇ ਤੁਸੀਂ ਰੱਦ ਦੀ ਮੰਗ ਤਾਂ ਕਰ ਹੀ ਨਹੀਂ ਰਹੇ ਤੁਸੀਂ ਜਾਂਚ ਦੀ ਮੰਗ ਕਰ ਹਾਂਜੀ ਜਦੋਂ ਜਾਂਚ ਹੋਊਗੀ ਸਰ ਰੱਦ ਆਪਣੇ ਆਪ ਹੀ ਹੋ ਜਾਏਗਾ ਚਲੋ ਨਾਲ ਹੀ ਸਰ ਜੋ ਅੱਗੇ ਹੋਣ ਵਾਲੇ ਪੇਪਰ ਨੇ ਉਹਨਾਂ 'ਚ ਇੱਦਾਂ ਦੀ ਕੋਈ ਵੀ ਗੱਲ ਨਾ ਹੋਵੇ ਉਹਦੇ ਲਈ ਪੀਪੀਐਸਸੀ ਤੇ ਸਰਕਾਰ ਇੱਕ ਦਰੁਸਤ ਮੈਜਰਸ ਲਵੇ ਤਾਂ ਕਿ ਇੱਦਾਂ ਦਾ ਲਕੂਨੇ ਨੇ ਨਾ ਰਹਿਣ ਹਾਂਜੀ ਇੱਦਾਂ ਨਾ ਹੋਵੇ ਕਿ ਇੱਕ ਪੇਪਰ ਹੋ ਰਿਹਾ ਉਹਦੇ 'ਚ ਚੀਟਿੰਗ ਹੋ ਰਹੀ ਹੈ ਪੇਪਰ ਕੈਂਸਲ ਹੋ ਗਿਆ ਫਿਰ ਤੁਸੀਂ ਦੁਬਾਰਾ ਪੇਪਰ ਲੈ ਰਹੇ ਹੋ ਉਹਦੇ 'ਚ ਫਿਰ ਚੀਟਿੰਗ ਹੋ ਰਹੀ ਹੈ ਤੇ ਕੈਂਸਲ ਹੋ ਰਿਹਾ ਇਹ ਤਾਂ ਸਰ ਫਿਰ ਇੱਦਾਂ ਹੀ ਚੱਲਾ ਜਾਣਾ ਹਾਂ ਫਿਰ ਤੁਹਾਡੀ ਭਰੋਸੇਯੋਗਤਾ ਕਿੱਥੇ ਗਈ ਫਿਰ ਜਵਾਕ ਸਰ ਦੋ ਸਾਲਾਂ ਤੋਂ ਮਿਹਨਤ ਕਰ ਰਹੇ ਇਸ ਪੇਪਰ ਲਈ ਕਿ ਸਿਰਫ ਉਹ ਮਿਹਨਤ ਇਸ ਲਈ ਕਰ ਰਿਹਾ ਕਿ ਹਾਂ ਕੁਝ ਪੈਸੇ ਵਾਲੇ ਬੱਚੇ ਸਾਡੀ ਸੀਟ ਲੈ ਜਾਣਗੇ ਕੁਝ ਬਹੁਤ ਬੱਚਿਆਂ ਨੇ ਆਪਣੀਆਂ ਪੁਰਾਣੀਆਂ ਜੌਬਾਂ ਛੱਡ ਕੇ ਇਹ ਪੇਪਰ ਲਈ ਖਾਸ ਤਿਆਰੀ ਕੀਤੀ ਹੈ ਬਹੁਤ ਸੀਨੀਅਰ ਆਈਏਐਸ ਆਫੀਸਰ ਦੇ ਵੀ ਬੱਚਿਆਂ ਨੇ ਪੇਪਰ ਦਿੱਤਾ ਸੀਗਾ ਕੀ ਉਹ ਡਿਜ਼ਰਵ ਨਹੀਂ ਕਰਦੇ ਕਿ ਇੱਕ ਪੂਰਾ ਸਹੀ ਪ੍ਰਣਾਲੀ ਦੇ ਵਿੱਚ ਪੇਪਰ ਦਿੱਤਾ ਜਾਵੇ ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਉਮੀਦ ਅਸੀਂ ਇਹੀ ਕਰਦੇ ਹਾਂ ਕਿ ਥੋੜ੍ਹੀ ਜਿਹੜੀ ਗੱਲ ਹੈਗੀ ਉਹ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚੇ ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ 'ਤੇ ਅੜੀ ਹੀ ਰੱਖਣੀ ਚਾਹੀਦੀ ਹੈ ਕਿਉਂਕਿ ਜਿਹੜੇ ਪ੍ਰੀਖਿਆਰਥੀਆਂ ਨੇ ਇੰਨਾ ਵੱਡਾ ਭਰੋਸਾ ਜਿਤਾਇਆ ਪੀਪੀਐਸਸੀ ਵਰਗੀ ਸੰਸਥਾ ਦੇ ਉੱਤੇ ਕਿ ਉਹ ਪੀਪੀਐਸਸੀ ਜੇ ਇਗਜ਼ਾਮ ਲੈ ਰਹੀ ਹੈ ਤਾਂ ਬਹੁਤ ਸਹੀ ਲਏਗੀ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੰਕਾ ਪੈਦਾ ਹੋਵੇ ਅਸਲ ਦੇ ਵਿੱਚ ਹੁੰਦਾ ਹੈ ਕਿ ਜੇ ਤਿਣਕਾ ਭਰ ਵੀ ਤੁਹਾਡੇ ਦੇ ਵਿੱਚ ਮਨ ਦੇ ਵਿੱਚ ਕੋਈ ਸ਼ੰਕਾ ਤਾਂ ਉਸਨੂੰ ਦੂਰ ਕਰਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਉਸ ਸੰਸਥਾ ਦੀ ਹੁੰਦੀ ਹੈ ਕਿਉਂਕਿ ਉਸ ਸੰਸਥਾ ਦੀ ਜਿਹੜੀ ਕ੍ਰੈਡੀਬਿਲਿਟੀ ਹੈ ਉਹਦੇ 'ਤੇ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਇਹ ਸਵਾਲ ਨਾ ਤਾਂ ਇਹਨਾਂ ਪ੍ਰੀਖਿਆਰਥੀਆਂ 'ਤੇ ਖੜਾ ਹੋ ਰਿਹਾ ਨਾ ਪਾਸ ਹੋ ਗਏ ਪ੍ਰੀਖਿਆਰਥੀਆਂ 'ਤੇ ਖੜਾ ਹੋ ਰਿਹਾ ਨਾ ਤਹਿਸੀਲਦਾਰਾਂ 'ਤੇ ਖੜਾ ਹੋ ਰਿਹਾ ਇਹ ਸਵਾਲ ਖੜਾ ਹੋ ਰਿਹਾ ਪੀਪੀਐਸਸੀ ਦੇ ਉੱਤੇ ਉਸਦੀ ਕ੍ਰੈਡੀਬਿਲਿਟੀ ਦੇ ਉੱਤੇ ਕਿ ਪੀਪੀਐਸਸੀ ਵੱਲੋਂ ਇੱਕ ਐਗਜ਼ਾਮ ਕੰਡਕਟ ਕੀਤਾ ਜਾਂਦਾ ਅਤੇ ਉਸਦੇ ਜਿਹੜੇ ਨਤੀਜੇ ਨੇ ਉਹ ਸ਼ੱਕੀ ਜਾਪਦੇ ਨੇ ਤਾਂ ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਪੀਪੀਐਸਸੀ ਦੀ ਹੈ ਪੀਪੀਐਸਸੀ ਦੇ ਜ਼ਰੀਏ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਇਸ ਪੂਰੇ ਮਸਲੇ ਦੀ ਜਾਂਚ ਹੈ ਜਿਹੜੀ ਉੱਚ ਪੱਧਰ 'ਤੇ ਕਰੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕਦਾ ਇਹਨਾਂ ਦੇ ਇਲਜ਼ਾਮ ਗਲਤ ਵੀ ਹੋਣ ਇਹਨਾਂ ਦਾ ਸ਼ੱਕ ਵੀ ਗਲਤ ਹੋਵੇ ਪਰ ਤਸੱਲੀ ਕਰਾਉਣੀ ਸਭ ਤੋਂ ਵੱਡਾ ਤੁਹਾਡਾ ਫਰਜ਼ ਹੈ ਦੇਸ਼ ਦੁਨੀਆਂ ਦੀ ਬਾਕੀ ਖਬਰਾਂ ਲਈ ਬਣੇ ਰਹੋ ਪੀਟੀਸੀ ਨਿਊਜ਼ ਨਾਲ ਧੰਨਵਾਦ